बाणी गुरु गुरु है बाणी बिच बाणी अमृत सारे गुरबाणी कह सेवक जन माने प्रतख गुरु निस्तारे सतनाम श्री वाहे गुरु साहिब जीओ सोचे सोच न हो वई जे सोची लख वार चुपे चुप न हो वई जे लाए रहा लिवतार भुखिया भुख न उतरी जे बना पुरिया पार सहस सियाण पा लख हो है ता एक ना चले नाल केव सचियारा होई है केव कूड़े तुटे पाल हुकमर जाई चलना नानक लिखिया नाल वाहिगुरु जी का जाना सार न जाना तेरी सब ते वड्डा सतगुर नानक जिन कल राखी मेरी मैं मूरख की केतक बात है कोट पराती तरियारी गुर नानक जिन सुनिया वेखिया ते फिर गर्भास ना प्रयारे गुर नानक जिन सुनिया पेखिया से फिर गर्भास ना प्रयारे वाहिगुरु जी का खालसा वाहिगुरु जी की फतेह साहिबे कमाल रहमतां दे मालिक जुगो जुग अटल धन धन सतगुरु साहिब श्री गुरु ग्रंथ साहिब जी दी पावन पवित्र हजूरी विच सवाए मान हो रही परम सन्मान योग खालसा साध संगत जी आप वडभागी रूहा ने संध्या दे समय गरीब नवाज पातशाह महाराज जी दे पावन पवित्र चरणा कमलां विच हाजरियां भरदियां होया सच्चे पातशाह महाराज जी दे दर्शन दीदारे संध्या दे नितनेम रहरा साहिब जी दे पावन पवित्र पाठ उपरांत गुरु सवारे कीर्तनी जिथे पासों तुरकी बाणी दे मनोहर शब्द कीर्तन सरवण करके अपने जीवन दीयां घड़ियां नूं सुहावना बनाउण दा जतन कीता है। सो साध संगत जी आओ जो गुरु पातशाह महाराज जी दी अमृतमयी लड़ीवार कथा विचार गरीब नवाज पातशाह महाराज जी दी अपार कृपा रहम द्वारा आरंभ होई उहदे द्वारा गुरु पातशाह महाराज जी दे पावन पवित्र चरणा दे नाल जुड़न दा जतन करिए। सो साध संगत जी आप जी दे ताई दास बेनती कर दवे जो श्री गुरु ग्रंथ साहिब महाराज जी दी अमृतमयी कथा विचार आरंभ हुई है इह तकरीबन मूल मंत्र दी कथा करदिआं ही तकरीबन हफ्ता 10 दिन लग जांदे पर असी सिर्फ अकरी अर्थी कर रहे हैं। जपजी साहिब जी दी पावन पवित्र बाणी दी जिहड़ी कथा विचार है उह बहुत डूंघी कथा विचार है बहुत डूंघियां विचारां ने। असी आम कोई गलबात करनी होवे ना दुनिया दे विच कि चार किते सियाणे पुरश बैठे होण कोई मीटिंग हो रही होवे कोई गलबात हो रही होवे असी कोई भी गल शुरू करन तों पहला उहदी भूमिका बणदे उहदा मुढ बणदे उह मुढ बन के उहदी भूमिका बन के ते फिर अपनी गल शुरू करदे तां करके भी सुन वाले नूं चंगे तरीके नाल समझ पै जाए। साध संगत जिहड़ी सच्चे पातशाह महाराज जी दी अमृतमयी तुरकी बाणी है ना
ਇਹ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦੀ ਕਥਾ ਆਰੰਭ ਕਰਨ ਤੋਂ ਪਹਿਲਾਂ ਇਹਦੀ ਭੂਮਿਕਾ ਬੰਨਣੀ ਪੈਂਦੀ। ਕੋਈ ਮਕਾਨ ਉਸਾਰਨਾ ਹੋਵੇ, ਉਸਾਰੀ ਕਰਨੀ ਹੋਵੇ, ਪਹਿਲਾਂ ਉਹਦੀ ਨੀਂਹ ਬੰਨਣੀ, ਉਹਦਾ ਮੁੱਢ ਚੰਗੀ ਤਰ੍ਹਾਂ ਬੰਨਣਾ ਤੇ ਫੇਰ ਉੱਪਰ ਉਸਾਰੀ ਕਰਨੀ। ਇਸ ਵਾਸਤੇ ਸਾਧ ਸੰਗਤ ਜੀ ਜਦੋਂ ਤੁਰਕੀ ਬਾਣੀ ਦੀ ਕਥਾ ਵਿਚਾਰ ਆਰੰਭ ਹੁੰਦੀ ਹੈ, ਤਕਰੀਬਨ 2-4 ਦਿਨ ਕਥਾ ਆਰੰਭ ਕਰਦੇ ਲੱਗ ਜਾਂਦੇ ਨੇ, ਉਹਦੀ ਭੂਮਿਕਾ ਬਣਦਿਆਂ, ਅਖਰੀ ਅਰਥ ਕਰਦਿਆਂ, ਅੰਤਰੀਵ ਅਰਥ ਕਰਦਿਆਂ, ਸੋ ਉਹਨਾਂ ਪੰਕਤੀਆਂ ਦੀ ਉਥਾਨਕਾ, ਫਿਰ ਪ੍ਰਮਾਣ, ਦ੍ਰਿਸ਼ਟਾਂਤ, ਅਲੰਕਾਰ, ਇਹ ਤੁਰਕੀ ਬਾਣੀ ਨੂੰ ਜਿਹੜੇ ਸਮਝਣ ਵਾਲੇ ਗੁਰੂ ਕੇ ਪਿਆਰੇ ਸਿੱਖ ਨੇ ਉਹਨਾਂ ਦੀ ਸਮਝ ਵਿੱਚ ਛੇਤੀ ਗੱਲ ਪੈ ਜਾਂਦੀ। ਔਰ ਜਿਹੜਾ ਕੋਈ ਬਾਣੀ ਦੇ ਨਾਲ ਪਿਆਰ ਕਰੇਗਾ, ਕਥਾ ਕੀਰਤਨ ਦਾ ਜਿਹੜਾ ਸਰੋਤਾ ਹੋਏਗਾ, ਰੋਜ਼ ਰੋਜ਼ ਸਮਝੇਗਾ ਤੇ ਸਹਿਜੇ ਸਹਿਜੇ ਸਮਝ ਪਏਗੀ। ਇੱਕੇ ਦਿਨ ਇਹ ਸਮਝ ਪੈਣ ਵਾਲੀ ਵਸਤੂ ਨਹੀਂ। ਇਸ ਵਾਸਤੇ ਅਸੀਂ ਜੋ ਕਥਾ ਵਿਚਾਰ ਕਰ ਰਹੇ ਹਾਂ, ਸੁਣ ਰਹੇ ਹਾਂ, ਇਹ ਬਿਲਕੁਲ ਸਿੱਧੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਹੈ, ਜਿਹੜੇ ਲਫ਼ਜ਼ਾਂ ਦੀ ਜਿਹੜੀ ਭਾਸ਼ਾ ਦੀ ਸਾਨੂੰ ਸਮਝ ਪੈ ਜਾਏ। ਸੋ ਸਾਧ ਸੰਗਤ ਜੀ ਜਿਹੜੀਆਂ ਕੱਲ ਆਪਾਂ ਵਿਚਾਰਾਂ ਕੀਤੀਆਂ ਸੀ, ਉਹ ਭੂਮਿਕਾ ਰੂਪ ਦੇ ਵਿੱਚ ਸੀ ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਦੀ ਜਿਹੜੀ ਭੂਮਿਕਾ ਹੈ, ਇਹ ਬਹੁਤ ਜ਼ਰੂਰੀ ਹੈ। ਜੇ ਆਪਾਂ ਭੂਮਿਕਾ ਬੰਨਾਂਗੇ ਤਾਂ ਹੀ ਪਤਾ ਲੱਗੇਗਾ ਕਿ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਕਥਾ ਵਿਆਖਿਆ ਕਿੱਥੋਂ ਆਰੰਭ ਹੋਈ ਔਰ ਕਥਾ ਦਾ ਕੀ ਮਹਾਤਮੇ ਹੈ, ਤੇ ਕਥਾ ਸੁਣਨ ਵਾਲਾ, ਪੜ੍ਹਨ ਵਾਲਾ, ਕਥਾ ਦਾ ਸਰੋਤਾ ਔਰ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠਕ ਔਰ ਸਰੋਤਾ, ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਵਿੱਚੋਂ ਕੀ ਬਖਸ਼ਿਸ਼ਾਂ ਮਿਲਦੀਆਂ। ਸਾਧ ਸੰਗਤ ਜੀ, ਇਹਨਾਂ ਸਾਰੇ ਬਚਨਾਂ ਦੀ ਪਹਿਲਾਂ ਭੂਮਿਕਾ ਬੰਨਣੀ ਪੈਂਦੀ। ਜਿਹੜੀ ਕਥਾ ਵਿਚਾਰ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਆਰੰਭ ਹੋਈ, ਤਕਰੀਬਨ 5-6 ਸਾਲ, 7 ਸਾਲ ਵੀ ਲੱਗ ਜਾਣੇ ਨੇ ਸਾਰੀ ਕਥਾ ਵਿਚਾਰ ਹੁੰਦਿਆਂ। ਇਸ ਵਾਸਤੇ ਜਿਹੜੀ ਜਪਜੀ ਸਾਹਿਬ ਜੀ ਦੀ ਕਥਾ ਵਿਚਾਰ ਹੈ, ਇਹ ਬਹੁਤ ਡੂੰਘੀ ਕਥਾ ਵਿਚਾਰ ਹੈ। ਜਦੋਂ ਦਮਦਮੇ ਟਕਸਾਲ ਵਿੱਚ ਵਿਦਿਆਲੇ ਵਿੱਚ ਪੜ੍ਹਦਿਆਂ ਹੋਇਆਂ ਕਥਾ ਵਿਚਾਰ ਦੀ ਸਮਾਪਤੀ ਹੋਣੀ, ਨਵੀਂ ਕਥਾ ਆਰੰਭ ਹੋਣੀ ਤੇ ਮੂਲ ਮੰਤਰ ਦੀ ਕਥਾ ਸੁਣਦਿਆਂ ਪੜ੍ਹਦਿਆਂ ਤਕਰੀਬਨ 7-10 ਦਿਨ ਲੱਗ ਜਾਂਦੇ ਸੀ ਮੂਲ ਮੰਤਰ ਦੀ ਕਥਾ ਤੇ। 4 ਦਿਨ ਤਾਂ ਪਹਿਲਾਂ ਭੂਮਿਕਾ ਇਹਦੇ ਲੱਗ ਜਾਣੇ, ਫਿਰ ਮੂਲ ਮੰਤਰ ਦੀ ਕਥਾ ਹੋਣੀ, ਫਿਰ ਜਪਜੀ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੀ ਇੱਕ ਇੱਕ ਪੌੜੀ ਦੀ ਕਥਾ ਵਿਚਾਰ ਰੋਜ਼ ਰੋਜ਼ ਹੋਣੀ। ਸਾਧ ਸੰਗਤ ਜੀ, ਜਪਜੀ ਸਾਹਿਬ ਜੀ ਦੀ ਕਥਾ ਤੋਂ ਬਾਅਦ ਵਿੱਚ ਜਦੋਂ ਅੱਗੇ ਕਥਾ ਵਿਚਾਰਾਂ ਚੱਲਣਗੀਆਂ, ਫਿਰ ਕਈਆਂ ਸ਼ਬਦਾਂ ਦੀ ਉਥਾਨਕਾ ਛੋਟੀ ਹੈ, ਕਈਆਂ ਦੀ ਵੱਡੀ ਹੈ, ਕਈਆਂ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਸ਼ਬਦਾਂ ਦੇ ਨਾਲ ਇਤਿਹਾਸ ਜੁੜਦਾ ਕਿ ਉਹ ਸ਼ਬਦ ਕਦੋਂ ਸੱਚੇ ਪਾਤਸ਼ਾਹ ਨੇ ਉਚਾਰਿਆ ਜਾਂ ਕਿਹੜੇ ਸਿੱਖਾਂ ਨੂੰ ਕਦੋਂ ਉਪਦੇਸ਼ ਦਿੱਤਾ ਗਿਆ। ਉਪਦੇਸ਼ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਸਾਰੇ ਸੰਸਾਰ ਵਾਸਤੇ ਸਾਂਝਾ ਹੈ, ਸਾਰੇ ਸੰਸਾਰ ਦੇ ਭਲੇ ਵਾਸਤੇ। ਪਰ ਜਦੋਂ ਕਿਸੇ ਕੋਈ ਖਾਸ ਸੰਗਤਾਂ ਨੇ ਸੱਚੇ ਪਾਤਸ਼ਾਹ ਤੋਂ ਉਪਦੇਸ਼ ਮੰਗਿਆ, ਜਦੋਂ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਉਹ ਸ਼ਬਦ ਉਚਾਰਨ ਕੀਤਾ, ਉਹ ਸ਼ਬਦ ਉਚਾਰਨ ਤੋਂ ਪਹਿਲਾਂ ਜਿਹੜਾ ਇਤਿਹਾਸ ਹੁੰਦਾ ਹੈ ਉਹਨੂੰ ਉਥਾਨਕਾ ਕਹਿੰਦੇ। ਵੀ ਉਹ ਉਥਾਨਕਾ ਪਹਿਲਾਂ ਸੁਣਾਉਣੀ ਵੀ ਇਹ ਕਦੋਂ ਸ਼ਬਦ ਉਚਾਰਨ ਕੀਤਾ ਗਿਆ, ਕਿਹਦੇ ਪ੍ਰਥਾਏ ਉਚਾਰਨ ਕੀਤਾ ਗਿਆ, ਤੇ ਜਿਹੜਾ ਉਹ ਸ਼ਬਦ ਦਾ ਪਹਿਲਾਂ ਇਤਿਹਾਸ ਸੁਣਾਈਏ, ਉਹਦੀ ਵਿਚਾਰ ਸੁਣਾਈਏ, ਉਹਨੂੰ ਉਥਾਨਕਾ ਕਹਿੰਦੇ। ਕਈਆਂ ਸ਼ਬਦਾਂ ਦੀ ਉਥਾਨਕਾ ਛੋਟੀ ਹੈ, ਕਈਆਂ ਸ਼ਬਦਾਂ ਦੀ ਉਥਾਨਕਾ ਵੱਡੀ ਹੈ। ਕਈ ਸ਼ਬਦ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜੀ ਨੇ ਉਥਾਨਕਾ ਤੋਂ ਬਿਨਾਂ ਉਚਾਰਨ ਕੀਤੇ ਨੇ। ਸੋ ਜਿਨ੍ਹਾਂ ਸ਼ਬਦਾਂ ਦੇ ਨਾਲ ਜ਼ਿਆਦਾ ਇਤਿਹਾਸ ਨਹੀਂ ਜੁੜਦਾ, ਉਹ ਕਈ ਵਾਰ 1 ਘੰਟੇ ਦੇ ਵਿੱਚ ਪੂਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 1 ਅੰਗ ਦੀ ਕਥਾ ਵਿਚਾਰ ਜਾਂ 2 ਅੰਗਾਂ ਦੀ ਵਿਚਾਰ ਵੀ ਹੋ ਸਕਦੀ ਹੈ। ਜਿਨ੍ਹਾਂ ਸ਼ਬਦਾਂ ਨਾਲ ਜ਼ਿਆਦੀਆਂ ਉਥਾਨਕਾ, ਜ਼ਿਆਦੇ ਦ੍ਰਿਸ਼ਟਾਂਤ ਪ੍ਰਮਾਣ ਜੁੜਦੇ ਨੇ, ਕਈ ਵਾਰ 2 ਸ਼ਬਦਾਂ ਦੀ ਜਾਂ 1 ਸ਼ਬਦ ਦੀ ਕਥਾ ਵਿਚਾਰ ਹੀ ਉਹਨੇ ਟਾਈਮ ਦੇ ਵਿੱਚ ਹੁੰਦੀ ਜਿੰਨਾ ਆਪਾਂ ਕਥਾ ਦਾ ਟਾਈਮ ਨਿਸ਼ਚਿਤ ਕੀਤਾ ਹੋਇਆ। ਸੋ ਸਾਧ ਸੰਗਤ ਜੀ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਦੀ ਕਥਾ ਵਿਚਾਰ ਆਰੰਭ ਹੋਈ। ਆਮ ਸੰਗਤਾਂ ਨੇ ਐਤਵਾਰ ਵਾਲੇ ਦਿਨ ਅਰਦਾਸ ਰੂਪ ਦੇ ਵਿੱਚ, ਜੋ ਭਾਈ ਸਾਹਿਬ ਭਾਈ ਬਲਵੀਰ ਸਿੰਘ ਜੀ 1 ਓਅੰਕਾਰ ਤੋਂ ਲੈ ਕਰਕੇ ਨਾਨਕ ਵਸੀ ਵੀ ਸੱਚ ਤੱਕ ਮੂਲ ਮੰਤਰ ਦੀ ਕਥਾ ਵਿਚਾਰ ਕਰਕੇ ਗਏ। ਸੋ ਸਾਧ ਸੰਗਤ ਜੀ, ਕੋਈ ਸੰਗਤਾਂ ਦਾ ਇਹ ਸੁਝਾਅ ਸੀ ਵੀ ਕੋਈ ਸੰਗਤਾਂ ਹੁਣ ਤੋਂ ਆਉਣੀਆਂ ਆਰੰਭ ਹੋਈਆਂ ਨੇ, ਕੁਝ ਗੁਰੂ ਕੇ ਪਿਆਰੇ ਰਿਕਾਰਡਿੰਗ ਵੀ ਕਰ ਰਹੇ ਨੇ, ਸੋ ਮੂਲ ਮੰਤਰ ਦੇ ਅੱਖਰੀ ਅਰਥ ਵੀ ਨਾਲ ਕਰ ਦਿੱਤੇ ਜਾਣ।
ਤੇ ਸੰਗਤਾਂ ਜਿਹੜੀਆਂ ਰੇਡੀਓ ਦੇ ਰਾਹੀਂ ਸਰਵਣ ਕਰ ਰਹੀਆਂ ਨੇ ਜਿਨ੍ਹਾਂ ਨੇ ਪੱਕੇ ਸਰੋਤੇ ਰੋਜ਼ ਦੇ ਬਰਨਾ ਹੈ ਉਹਨਾਂ ਗੁਰੂ ਦੀਆਂ ਸੰਗਤਾਂ ਦੀ ਲੜੀ ਵੀ ਬਣ ਜਾ ਬਚ ਜਾਵੇ ਜਿਹੜੀਆਂ ਸੰਗਤਾਂ ਦੂਰ ਦੁਰਾਡੇ ਰਹਿੰਦੀਆਂ ਨੇ ਸੋ ਸਾਧ ਸੰਗਤ ਜੀ ਕੁਛ ਕੁ ਮਿੰਟਾਂ ਵਾਸਤੇ ਆਪਾਂ ਮੂਲ ਮੰਤਰ ਦੀ ਕਥਾ ਵਿਚਾਰ ਫਿਰ ਜਿਹੜੀ ਪੌੜੀ ਆਪਾਂ ਆਰੰਭ ਕੀਤੀ ਸੀ ਪਹਿਲੀ ਪੌੜੀ ਸੋਚਿਆ ਸੋਚ ਨਾ ਹੋਵੇ ਉਹਦੀ ਕਥਾ ਵਿਚਾਰ ਕੱਲ ਇੱਕੇ ਪੰਕਤੀ ਦੀ ਕਥਾ ਵਿਚਾਰ ਆਪਾਂ ਟੂਕ ਮੰਤਰ ਸਰਵਣ ਕੀਤੀ ਸੀ ਸੋ ਸਾਧ ਸੰਗਤ ਜੀ ਜਿਹੜੇ ਗੁਰਬਾਣੀ ਦੀ ਉਥਾਨਕਾ ਹੈ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਅੰਮ੍ਰਿਤਮਈ ਕਥਾ ਵਿਚਾਰ ਦੀ ਭੂਮਿਕਾ ਬੰਨਣੀ ਅਤਿਅੰਤ ਜ਼ਰੂਰੀ ਹੈ ਸੋ ਕੱਲ ਆਪਾਂ ਭੂਮਿਕਾ ਰੂਪ ਦੇ ਵਿੱਚ ਸਰਵਣ ਕੀਤਾ ਸੀ ਕਈਆਂ ਸੰਗਤਾਂ ਦਾ ਵਿਚਾਰ ਸੀ ਵੀ ਸਾਨੂੰ ਵੱਖਰੀ ਅਰਥ ਜੋ ਸ਼ਬਦਾਂ ਦੀ ਸੁਣਾ ਦਿੱਤੇ ਜਾਣ ਪਰ ਉਹਨਾਂ ਵੀਰਾਂ ਨੂੰ ਦਾਸ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਸਾਧ ਸੰਗਤ ਜੀ ਕਥਾ ਵਿਚਾਰ ਆਪਾਂ ਰੋਜ਼ ਸਰਵਣ ਕਰਨੀ ਹੈ ਕਿਉਂਕਿ ਲੜੀਵਾਰ ਗੁਰੂ ਪਾਤਸ਼ਾਹ ਦੀ ਕਥਾ ਰੋਜ਼ ਚੱਲਣੀ ਹੈ ਸੋ ਰੋਜ਼ ਆਪਾਂ ਸ਼ਬਦਾਂ ਦੀ ਕਥਾ ਵਿਚਾਰ ਗੁਰੂ ਪਾਤਸ਼ਾਹ ਜੀ ਦੀ ਬਾਣੀ ਦੀ ਵਿਚਾਰ ਸਰਵਣ ਕਰਿਆ ਕਰਨੀ ਹੈ ਜੇ ਭੂਮਿਕਾ ਪੜ੍ਹਦੇ ਆ ਇੱਕ ਦੋ ਦਿਨ ਲੱਗ ਜਾਣ ਇਤਿਹਾਸ ਵਿੱਚੋਂ ਕਿਉਂਕਿ ਸਾਡਾ ਜਿਹੜਾ ਇਤਿਹਾਸ ਹੈ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਸਾਨੂੰ ਇਤਿਹਾਸ ਸਾਨੂੰ ਬਾਣੀ ਨਾਲ ਜੋੜਦਾ ਹੈ ਤੇ ਬਾਣੀ ਸਾਨੂੰ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਦੀ ਜਦੋਂ ਆਪਾਂ ਤੁਰਕੀ ਬਾਣੀ ਦੀ ਭੂਮਿਕਾ ਬੰਨਾਂਗੇ ਨਾਲ ਇਤਿਹਾਸਕ ਵਿਚਾਰਾਂ ਜ਼ਰੂਰ ਹੋਣਗੀਆਂ ਪਰ ਜੇ ਅਸੀਂ ਕਹੀਏ ਵੀ ਇਹ ਕੱਲਾ ਇਤਿਹਾਸ ਹੈ ਅਸੀਂ ਪਹਿਲਾਂ ਸਰਵਣ ਕਰ ਲਿਆ ਹੁਣ ਨਹੀਂ ਸਰਵਣ ਕਰਨਾ ਚਾਹੁੰਦੇ ਸੋ ਇਹ ਸਾਡੀ ਇਉਂ ਕਹਿ ਲਈਏ ਵੀ ਜਾਂ ਗਲਤ ਫਹਿਮੀ ਹੋਏਗੀ ਗੁਰਬਾਣੀ ਦੀ ਭੂਮਿਕਾ ਬਣਦਿਆਂ ਬਣਦਿਆਂ ਨਾਲ ਇਤਿਹਾਸਕ ਵਿਚਾਰਾਂ ਵੀ ਆਉਣਗੀਆਂ ਨਾਲ ਗੁਰਮਤਿ ਵਿਚਾਰਾਂ ਗੁਰੂ ਕੀ ਬਾਣੀ ਦੀਆਂ ਵਿਚਾਰਾਂ ਵੀ ਆਉਣਗੀਆਂ ਕਿ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦੀ ਭੂਮਿਕਾ ਵੱਜ ਜਾਏ ਸੋ ਸਾਧ ਸੰਗਤ ਜੀ ਕੱਲ ਆਪ ਜੀ ਨੇ ਭੂਮਿਕਾ ਰੂਪ ਦੇ ਵਿੱਚ ਸਰਵਣ ਕੀਤਾ ਸੀ ਸੋ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ ਮੂਲ ਮੰਤਰ ਤੋਂ ਆਪਾਂ ਉਚਾਰਨ ਸ਼ੁਰੂ ਕੀਤਾ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਵਿੱਚ ਸੱਚੇ ਪਾਤਸ਼ਾਹ ਨੇ ਇੱਕ ਓਅੰਕਾਰ ਪਹਿਲਾਂ ਜੋ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਤੋਂ ਪਹਿਲਾਂ 63 ਮਾਤਰ ਦੇ ਭੇਦ ਸੀ ਓਅੰਕਾਰ ਉਚਾਰਨ ਦੇ ਵਿੱਚ ਹੀ ਕੋਈ ਇਹਨੂੰ ਓਮ ਉਚਾਰਦਾ ਕੋਈ ਓਮ ਉਚਾਰਦਾ ਕੋਈ ਓਨਮ ਉਚਾਰਦਾ 63 ਤਰੀਕੇ ਦੇ ਨਾਲ ਓਮ ਦਾ ਹੀ ਉਚਾਰਨ ਕੀਤਾ ਜਾਂਦਾ ਸੀ ਤੇ ਵਿਦਵਾਨਾਂ ਵਿੱਚ ਆਪਸੀ ਭੇਦ ਸੀ ਵੀ ਕੋਈ ਕਹਿੰਦਾ ਅਸੀਂ ਸਾਡਾ ਉਚਾਰਨ ਠੀਕ ਹੈ ਕੋਈ ਕਹਿੰਦਾ ਸਾਡਾ ਉਚਾਰਨ ਠੀਕ ਹੈ ਗਰੀਬ ਨਵਾਜ ਪਾਤਸ਼ਾਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਇੱਕ ਏਕਾ ਅੰਕ ਨਾਲ ਨਾ ਦਿੱਤਾ ਪਿਆਰਿਓ ਉਹ ਓਅੰਕਾਰ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਉਹਦੇ ਵਰਗਾ ਹੋਰ ਦੂਜਾ ਕੋਈ ਨਹੀਂ ਤੇ ਸਾਧ ਸੰਗਤ ਇੱਕ ਓਅੰਕਾਰ ਦਾ ਉਚਾਰਨ ਅਸੀਂ ਕਰਨਾ ਇੱਕ ਓਅੰਕਾਰ ਆਮ ਤੌਰ ਤੇ ਇੱਕ ਓਅੰਕਾਰ ਜਾਂ ਆਮ ਤੌਰ ਤੇ ਸਿੱਧਾ ਸਾਧਾ ਹੀ ਅਸੀਂ ਉਚਾਰਨ ਕਰ ਦਿੰਦੇ ਸਾਧ ਸੰਗਤ ਇਹਨੂੰ ਇਸ ਤਰੀਕੇ ਨਾਲ ਉਚਾਰਨ ਕਰਨਾ ਇੱਕ ਓਅੰਕਾਰ ਇੱਕ ਅਦਵੈਤ ਸਰੂਪ ਪਰਮਾਤਮਾ ਬ੍ਰਹਮ ਪਰਮਾਤਮਾ ਜਿਹਦੇ ਵਰਗਾ ਦੂਜਾ ਹੋਰ ਕੋਈ ਨਹੀਂ ਜਿਹਨੂੰ ਵਿਦਵਾਨ ਜਾਤੀ ਵਿਜਾਤੀ ਸਵੈਗਤ ਭੇਦ ਰਹਿਤ ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ ਮਨੁੱਖਾਂ ਵਰਗੇ ਕਈ ਮਨੁੱਖ ਪਸ਼ੂਆਂ ਵਰਗੇ ਕਈ ਪੰਛੀ ਇਸ ਤਰੀਕੇ ਦੇ ਨਾਲ ਪੰਛੀਆਂ ਵਰਗੇ ਪੰਛੀ ਪਸ਼ੂਆਂ ਵਰਗੇ ਕਈ ਪਸ਼ੂ ਸੋ ਦਰਖਤਾਂ ਵਰਗੇ ਕਈ ਦਰਖਤ ਦੁਨੀਆਂ ਦੇ ਵਿੱਚ ਪਰਮਾਤਮਾ ਨੇ ਬਣਾਏ ਨੇ ਪਰ ਅਕਾਲ ਪੁਰਖ ਪਰਮਾਤਮਾ ਆਪਣੇ ਵਰਗਾ ਇੱਕੋ ਇੱਕ ਹੀ ਉਹਦੇ ਵਰਗਾ ਦੂਜਾ ਹੋਰ ਕੋਈ ਹੈ ਹੀ ਨਹੀਂ ਇਸ ਵਾਸਤੇ ਉਸ ਪਰਮਾਤਮਾ ਨੂੰ ਇੱਕ ਓਅੰਕਾਰ ਕਿਹਾ ਗਿਆ ਓਅੰਕਾਰ ਸਾਰੀ ਪ੍ਰਕਿਰਤੀ ਦਾ ਪ੍ਰਕਾਸ਼ਕ ਹੈ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜੀ ਮਿਹਰ ਕਰਦੇ ਨੇ ਜਿਸ ਵੇਲੇ ਪਰਮਾਤਮਾ ਦੇ ਮਨ ਵਿੱਚ ਇਹ ਫੁਰਣਾ ਆਇਆ ਵੀ ਮੈਂ ਇੱਕ ਤੋਂ ਬਹੁਤੇ ਹੋਵਾਂ ਉਸ ਵੇਲੇ ਪਰਮਾਤਮਾ ਨੇ ਓਅੰਕਾਰ ਦੀ ਧੁਨੀ ਉਚਾਰਨ ਕੀਤੀ ਤੇ ਓਅੰਕਾਰ ਕਹਿਣ ਦੇ ਨਾਲ ਹੀ ਸਾਰੀ ਧਰਤੀ ਸਾਰੇ ਪਹਾੜ ਦਰਖਤ ਸਾਰੀ ਬਨਸਪਤੀ ਬਣੀ ਪਾਤਸ਼ਾਹ ਮਹਾਰਾਜ ਪ੍ਰਮਾਣ ਕਰਦੇ ਨੇ ਪ੍ਰਥਮੈ ਓਅੰਕਾਰ ਤਿਨ ਕਹਾ ਸੋ ਧੁਨ ਪੂਰ ਜਗਤ ਮੈਂ ਰਹਾ ਓਅੰਕਾਰ ਆਦਿ ਕਥਨੀ ਅਨਾਦ ਅਕਾਲ ਪੁਰਖ ਵਾਹਿਗੁਰੂ ਜਿਹੜੀ ਅਨਾਦੀ ਕਥਨੀ ਹੈ ਨਾ ਜਿਹੜਾ ਆਰੰਭ ਦਾ ਬਚਨ ਹੈ ਅਕਾਲ ਪੁਰਖ ਵਾਹਿਗੁਰੂ ਦਾ ਉਹ ਓਅੰਕਾਰ ਹੈ ਓਅੰਕਾਰ ਕਹਿਣ ਦੇ ਨਾਲ ਹੀ ਸਾਰਾ ਕੁਛ ਬਣਿਆ ਹੈ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜੀ ਮਿਹਰ ਕਰਦੇ ਨੇ ਓਅੰਕਾਰ ਉਤਪਾਤੀ ਕੀਆ ਦਿਨਸ ਸਭ ਰਾਤੀ ਓਅੰਕਾਰ ਕਹਿਣ ਦੇ ਨਾਲ ਹੀ ਰਾਤ ਦਿਨ ਸਾਰਾ ਕੁਛ ਬਣਿਆ ਹੈ ਸੋ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜੀ ਦੇ ਆਪਾਂ ਜਪਜੀ ਸਾਹਿਬ ਦੇ ਵਿੱਚ ਇਹ ਪੰਕਤੀ ਪੜ੍ਹਦੇ ਹਾਂ ਕੀਤਾ ਵਸਾਓ ਇੱਕੋ ਪਵਾਓ ਤਿਸਤੇ ਹੋਏ ਲੱਖ ਦਰੀਆਓ ਮਾਲਕ ਵਾਹਿਗੁਰੂ ਨੂੰ ਜਿੰਨਾ ਪਸਾਓ ਮੈਂ ਪਸਾਰਾ ਪਸਾਰਿਆ ਹੈ ਨਾ
और इको कवाओ कवाओ मने बचन ओ बचन की है ओंकार। दूजे धर्मां वाले भी इहो गल मनदे ने भी एक बचन होया सी, कोई कहिंदे एक आवाज हुई सी, कोई चीजां टकराईयां ते उहदे विचों आवाज निकली, ता करके ये सारी धरती ब्रह्मांड कायनात बनी। गरीब नवाज पातशाह महाराज जी ने सानू सिख्या दित्ती प्यारिओ, ओ परमात्मा दी सब तो पहली गल सी ओंकार। ओंकार कहण दे नाल ही सारा पसारा पसरिया है। ते पातशाह महाराज नाल एक अंक ला दिता प्यारिओ, ओ परमात्मा एक है, ओहदे वर्गा दूजा होर कोई नहीं। एक ओंकार सतनाम, ओ परमात्मा दा जिहड़ा नाम है ना ओ सच्चा है। दुनिया दे जिन्ने नाम ने, किसे मनुख दे नाम दी बदली कीती जा सकती है, शरीर दी पछाण वास्ते नाम है, पर परमात्मा दा नाम सच्चा है। जिहड़ा ओ सच्चे अकाल पुरख परमात्मा दे नाम दे नाल जुड़ेगा, ओनू सत स्वरूप दी प्राप्ति होवेगी, अकाल पुरख वाहिगुरु दे चरणा नाल जुड़ जाएगा। नाम प्रसिद्ध स्वरूप है अकाल पुरख वाहिगुरु, नाम दे विचों उस नामी दी प्राप्ति होएगी, ओहदे नाल अभेद होएगा। करता पुरख ओ परमात्मा सारी सृष्टि दा करता है, सारे जीवा जंतुआं नूं बनाउण वाला है। ओ परमात्मा आप करता है, ते करता हो करके जिन्नियां वस्तुआं परमात्मा ने बनाईयां ओ सारिआं दे विच अभेद है, सारिआं विच समाया होया है। कोई मनुख किसी वस्तु का करता, किसी ने गड्डियां मोटरां बनाईयां, किसी ने बिल्डिंगां बनाईयां, किसी ने अपनी मत दे नाल कोई ना कोई चीज बनाई, ते जिहड़ी चीज नूं कोई बनाउण वाला इंजीनियर है ओ उहदा करता है, उहने ओ वस्तु बनाई है, होंद विच लिआंदी है। पर दुनियावी कोई वस्तु नूं बनाउण वाला मनुख उहदे विच आप वड़ के नहीं बैठा होया, ओ सिर्फ करता है, पुरख नहीं है। अकाल पुरख वाहिगुरु परमात्मा ने जिन्नी सृष्टि बनाई है, कायनात बनाई है, छोटे जीव तो लै करके वड्डियां तक, चीटी ते कुंजर अस्थूला, सब पर कृपा दृष्ट कर फूला, सारिआं दे विचों परमात्मा आप समाया होया है। सब भांडे तुते साजिआं विच वस्त हर थारा, सारे शरीरां रूपी भांडे परमात्मा ने बनाए ने, ते परमात्मा आप अपनी वस्तु चेतन सत्ता पा करके इन्हां जीवां दे विच बैठा होया है। इस वास्ते ओ करता काल पुरख वाहिगुरु नाल पुरख वी इह विच समाया होया वी। सो पुरख दे अर्थ ने संसार दा जिन्ना रूप है सारा इसत्री रूप है, ओ परमात्मा आप पुरख स्वरूप है, ओ परमात्मा आप मर्द स्वरूप है, बाकी सारी सृष्टि सारी कायनात इसत्री स्वरूप है। सो विद्वाना ने होर भी अर्थ कीते, पूं रख ये सिर्फ अर्थ करन वास्ते, पाठ वखरा पढ़न वास्ते नहीं, पढ़न वास्ते असीं पुरख ही करांगे। अर्थ करन वास्ते जदों इहदा अर्थ करांगे, पूं रख 18 नरकां दे विचों इक नरक दा नाम है पूं नरक, ते विद्वान जिहड़ा ने इहदा अर्थ कीता, अकाल पुरख परमात्मा दा नाम नरकां तों रखिआ करन वाला है। सो इस तरीके नाल तुरकी बाणी दे जदों आपां डंगियाई दे नाल अर्थ करांगे, ते एक एक शब्द ते बहुत बहुत ज्यादा अर्थ होणगे, पर असी अखरी अर्थ ही कर रहे हैं। करता पुरख निरभउ, ओ परमात्मा निरभउ है, ओनू किसे दा डर नहीं है। पर दुनिया दे विच जे कोई मनुख निरभउ हो जाए, ते ओ लोकां ते अत्याचार करन लग पैंदा है, लोकां ते वधीकी करन लग पैंदा है, क्योंकि डर नहीं। सच्चे पातशाह कहिंदे ओ परमात्मा जे निरभउ है ते नाल निर्वैर भी है, उहदा किसे नाल वैर भी नहीं, परमात्मा किसे नाल वैर भावना भी नहीं रखदा। अकाल मूरत, उस परमात्मा दी जिहड़ी मूरत मैंने हस्ती है ना, ओह अकाल है, काल चक्कर दे विच आउण वाली नहीं। साडियां जिन्नियां मूरतां ने, जिन्ने साडे शरीर ने, असीं काल चक्कर दे विच हां। काल दे करके, समें दा करके असीं जन्म लिया, समय दे विच ही अपने सवासां नूं भोग रहे, ते समय दे विच ही अपने सवासां नूं भोग करके दुनिया तों तुर जावां। साडा सारा कुछ काल चक्कर दे विच है, ते असीं जीव तां काल चक्कर दे विच है ही है हां। जिहड़े वड्डे वड्डे देवी देवते, जिन्हां दे कोले वड्डियां वड्डियां शक्तियां, ओह वी काल चक्कर दे विच ने। आपां चौबी साहिब जी दी बाणी विच पढ़दे हां, काल पाए ब्रह्मा बप धरा, काल पाए शिवजी अवतरा, काल पाए कर किसन प्रकाशा, सकल काल का किया तमाशा। ए सारा तमाशा काल दा है, समय दा है।
ਤੇ ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਕਾਲ ਚੱਕਰ ਦੇ ਵਿੱਚ ਆਉਣ ਵਾਲਾ ਨੇ, ਸਗੋਂ ਕਾਲ ਨੂੰ ਬਣਾਉਣ ਵਾਲਾ ਹੈ। ਕਾਲਣ ਕੋ ਕਾਲ ਮਾਹ, ਕਾਲਣ ਕੋ ਮਹਾਕਾਲ ਹੈ। ਉਹ ਪ੍ਰਮਾਤਮਾ ਵਾਹਿਗੁਰੂ ਮਹਾਕਾਲ ਹੈ, ਕਾਲ ਦਾ ਵੀ ਕਾਲ ਕਰਨ ਵਾਲਾ ਹੈ। ਸੋ ਸਾਧ ਸੰਗਤ ਜੀ, ਅਕਾਲ ਮੂਰਤ ਉਸ ਪ੍ਰਮਾਤਮਾ ਦੀ ਮੂਰਤ ਜਿਹੜੀ ਹਸਤੀ ਹੈ ਉਹ ਕਾਲ ਚੱਕਰ ਦੇ ਵਿੱਚ ਆਉਣ ਵਾਲੀ ਨੀ। ਆਜੂਨੀ ਸਹਿਬੰ ਆਜੂਨੀ, ਜੇ ਆਪਾਂ ਐਲੇ ਨੂੰ ਕੰਨਾ ਲਾ ਕੇ ਆਜੂਨੀ ਪੜਾਂਗੇ ਤੇ ਉਹਦਾ ਅਰਥ ਹੋ ਜਾਏਗਾ ਜੂਨਾਂ ਦੇ ਵਿੱਚ ਆਇਆ ਹੋਇਆ, ਪਰ ਨਹੀਂ, ਐੜੇ ਨੂੰ ਕੰਨਾ ਨੀ ਲਾਉਣਾ। ਆਜੂਨੀ ਆਜੂਨੀ ਦਾ ਅਰਥ ਹੈ ਜੂਨਾਂ ਤੋਂ ਰਹਿਤ, ਜਿਹੜਾ ਜੂਨਾਂ ਦੇ ਵਿੱਚ ਆਉਣ ਵਾਲਾ ਨੀ, ਵਾਰੀ ਵਾਰੀ ਜੰਮਣ ਮਰਨ ਦੇ ਗੇੜ ਵਿੱਚ ਪੈਣ ਵਾਲਾ ਨਹੀਂ। ਬਾਕੀ ਪ੍ਰਕਿਰਤੀ ਜੂਨਾਂ ਦੇ ਵਿੱਚ ਆਉਣ ਵਾਲੀ ਹੈ, ਪਰਮਾਤਮਾ ਅਜੂਨੀ ਹੈ, ਜੂਨਾਂ ਤੋਂ ਰਹਿਤ ਹੈ, ਜੂਨਾਂ ਵਿੱਚ ਆਉਣ ਵਾਲਾ ਨਹੀਂ। ਅੱਗੇ ਪਾਠ ਹੈ ਸਹਿਭੰਗ। ਸਹਿਭੰਗ ਦਾ ਅਰਥ ਹੈ ਸੁੱਤੇ ਪ੍ਰਕਾਸ਼। ਆਮ ਤੌਰ ਤੇ ਅਸੀਂ ਪਾਠ ਪੜ੍ਹ ਦਿੰਦੇ ਸਹਿਭੰਗ, ਭੰਗ ਨਹੀਂ ਹੈ, ਭੰਗ ਪੀਣ ਵਾਲੀ ਹੁੰਦੀ ਹੈ, ਜਿਹੜੇ ਉਹ ਪੀਂਦੇ ਨੇ ਭੰਗੀਏ, ਪਰ ਇੱਥੇ ਪਾਠ ਕਰਨਾ ਪੈ ਸਹਿਭੰਗ, ਪੱਬੇ ਨੂੰ ਟਿੱਪੀ ਬੁਲਾਉਣੀ ਹੈ। ਤੇ ਸਹਿਭੰਗ ਦਾ ਅਰਥ ਹੈ ਸੁੱਤੇ ਪ੍ਰਕਾਸ਼, ਆਪਣੇ ਆਪ ਪ੍ਰਕਾਸ਼। ਸਾਡੇ ਕੋਲੇ ਲਾਈਟਾਂ ਜਗ ਰਹੀਆਂ ਨੇ, ਇਹਨਾਂ ਦਾ ਆਪਣਾ ਪ੍ਰਕਾਸ਼ ਨਹੀਂ, ਪਿੱਛੋਂ ਲਾਈਟ ਆ ਰਹੀ ਹੈ ਤੇ ਤਾਂ ਪ੍ਰਕਾਸ਼ ਕੀਤਾ। ਖੱਟ ਜੋਤੀਆਂ ਵਿਦਵਾਨਾਂ ਨੇ ਮੰਨੀਆਂ ਨੇ, ਸੂਰਜ ਚੰਦਰਮਾ ਤਾਰੇ ਅਗਨੀ ਤੇ ਆਕਾਸ਼ ਦੀ ਬਿਜਲੀ ਤੇ ਇੱਕ ਮਨੁੱਖ ਦੀ ਬੁੱਧੀ। ਇਹ ਖੱਟ ਜੋਤੀਆਂ ਜਿਹੜੀਆਂ ਨੇ, ਛੇ ਜੋਤੀਆਂ, ਇਹ ਪਰਤਾ ਪ੍ਰਕਾਸ਼ ਨੇ, ਕਿਤੋਂ ਪਾਸਿਓਂ ਪ੍ਰਕਾਸ਼ ਲੈ ਕੇ ਪ੍ਰਕਾਸ਼ ਕਰਦੀਆਂ ਨੇ। ਤੇ ਵਿਦਵਾਨਾਂ ਨੇ ਖੋਜ ਵੀ ਕੀਤੀ ਹੈ ਵੀ ਸੂਰਜ ਪਰਮਾਤਮਾ ਕੋਲੋਂ ਪ੍ਰਕਾਸ਼ ਲੈਂਦਾ ਤੇ ਸੂਰਜ ਕੋਲੋਂ ਚੰਦਰਮਾ ਪ੍ਰਕਾਸ਼ ਲੈਂਦਾ, ਫਿਰ ਤਾਰੇ ਉਹਦੇ ਕੋਲੋਂ ਪ੍ਰਕਾਸ਼ ਲੈਂਦੇ ਤੇ ਅੱਗੇ ਪ੍ਰਕਾਸ਼ ਕਰਦੇ ਨੇ। ਆਕਾਸ਼ ਦੀ ਬਿਜਲੀ ਪਰਤਾ ਪ੍ਰਕਾਸ਼ ਹੈ, ਦੂਜਿਆਂ ਕੋਲੋਂ ਪ੍ਰਕਾਸ਼ ਲੈ ਕੇ ਚਮਕਾਰੇ ਮਾਰਦੀ ਹੈ। ਮਨੁੱਖ ਜਦੋਂ ਕਿਤਾਬਾਂ ਪੜ੍ਹਦਾ ਹੈ, ਦੂਜਿਆਂ ਦੇ ਕੋਲੋਂ ਬੁੱਧੀ ਲੈਂਦਾ ਤਾਂ ਬੁੱਧੀ ਦਾ ਅੱਗੇ ਵਿਕਾਸ ਹੁੰਦਾ ਹੈ, ਪੜ੍ਹਾਈ ਕਰਦਾ ਹੈ ਤੇ ਵਿਕਾਸ ਹੁੰਦਾ ਹੈ। ਇਸ ਤਰੀਕੇ ਦੇ ਨਾਲ ਜਿਹੜੀ ਆਮ ਸੰਸਾਰ ਦੀ ਅੱਗ ਹੈ ਜਿਹਦੇ ਉੱਪਰ ਅਸੀਂ ਪ੍ਰਸ਼ਾਦਾ ਪਾਣੀ ਬਣਾਉਣੇ ਹੈ, ਇਹ ਵੀ ਪਰਤਾ ਪ੍ਰਕਾਸ਼ ਹੈ। ਇਹਨੂੰ ਜਾਂ ਤਾਂ ਪੱਥਰਾਂ ਵਿੱਚੋਂ ਰਗੜ ਕਰਕੇ ਜਾਂ ਦਰਖਤਾਂ ਨੂੰ ਰਗੜ ਕਰਕੇ, ਜਿਵੇਂ ਅੱਜ ਕੱਲ੍ਹ ਮਸਾਲੇ ਦੇ ਨਾਲ ਆਪਾਂ ਅੱਗ ਬਾਲ ਲੈਂਦੇ ਹਾਂ, ਗੈਸ ਆਦਿਕ ਦੀ ਅੱਗ ਬਲਦੀ ਹੈ, ਇਹ ਵੀ ਪਰਤਾ ਪ੍ਰਕਾਸ਼ ਹੈ। ਹੋਰ ਕਿਤੋਂ ਪ੍ਰਕਾਸ਼ ਇਹਦਾ ਹੁੰਦਾ ਹੈ, ਸੁੱਤੇ ਪ੍ਰਕਾਸ਼ ਨਹੀਂ। ਤੇ ਸਾਡੇ ਅੰਦਰ ਜਿਹੜੀ ਪਰਮਾਤਮਾ ਦਾ ਪ੍ਰਕਾਸ਼ ਚੱਲ ਰਿਹਾ ਹੈ, ਇਹ ਪਰਮਾਤਮਾ ਦਾ ਪ੍ਰਕਾਸ਼ ਹੈ ਸਾਡੇ ਅੰਦਰ। ਤੇ ਸੱਚੇ ਪਾਤਸ਼ਾਹ ਦੀ ਬਾਣੀ ਆਪਾਂ ਪੜ੍ਹਦੇ ਹਾਂ, ਸਭ ਮੈਂ ਜੋਤ, ਜੋਤ ਹੈ ਸੋਏ, ਤਿਸਤੇ ਚਾਨਣ ਸਭ ਮੈਂ ਚਾਨਣ ਹੋਏ, ਗੁਰਸਾਖੀ ਜੋਤ ਪ੍ਰਗਟ ਹੋਏ। ਉਸ ਮਾਲਕ ਵਾਹਿਗੁਰੂ ਦੀ ਚੇਤਨ ਸੱਤਾ ਕਰਕੇ, ਜੋਤ ਕਰਕੇ ਸਾਰੀ ਪ੍ਰਕਿਰਤੀ ਦਾ ਪ੍ਰਕਾਸ਼ ਹੋ ਰਿਹਾ ਹੈ। ਸੋ ਗਰੀਬ ਨਿਵਾਜ ਪਾਤਸ਼ਾਹ ਨੇ ਅਕਾਲ ਪੁਰਖ ਵਾਹਿਗੁਰੂ ਦੇ ਵਾਸਤੇ ਬਚਨ ਵਾਸਤੇ ਆਜੂਨੀ ਸਹਿਭੰਗ, ਉਹ ਪਰਮਾਤਮਾ ਜੂਨਾ ਤੋਂ ਰਹਿਤ ਹੈ, ਸਹਿਭੰਗ ਮੈਨੇ ਸੁੱਤੇ ਪ੍ਰਕਾਸ਼ ਹੈ, ਆਪਣੇ ਆਪ ਤੋਂ ਪ੍ਰਕਾਸ਼, ਉਹਨੂੰ ਹੋਰ ਕੋਈ ਪ੍ਰਕਾਸ਼ ਕਰਨ ਵਾਲਾ ਨਹੀਂ। ਗੁਰਪ੍ਰਸਾਦ, ਉਹ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਕਿਵੇਂ ਪ੍ਰਾਪਤ ਹੁੰਦਾ ਹੈ? ਪਾਤਸ਼ਾਹ ਮਹਾਰਾਜ ਮਿਹਰ ਕਰਦੇ ਨੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਦੁਆਰਾ। ਜਿਸ ਵੇਲੇ ਗੁਰੂ ਪਾਤਸ਼ਾਹ ਦੀ ਕਿਰਪਾ ਹੋ ਜਾਏ, ਰਹਿਮਤ ਹੋ ਜਾਏ, ਤੇ ਇਸ ਮਨੁੱਖ ਦਾ ਮਨ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜਦਾ। ਇਹ ਪਾਰ ਬ੍ਰਹਮ ਪਰਮੇਸ਼ਰ ਅਕਾਲ ਪੁਰਖ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਮਹਾਂ ਮੰਤਰ ਬਖਸ਼ਿਆ। ਹੁਣ ਗਰੀਬ ਨਿਵਾਜ ਪਾਤਸ਼ਾਹ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਦੀ ਪੁਸਤਕੀ ਕਰਕੇ ਮੂਲ ਮੰਤਰ ਸਮਾਪਤ ਕਰਦੇ ਨੇ, ਪੂਰਾ ਕਰਦੇ ਨੇ। ਜਪ ਜਪ ਜਪਜੀ ਸਾਹਿਬ ਜੀ ਦੀ ਬਾਣੀ ਦਾ ਸਿਰਲੇਖ ਵੀ ਹੈ ਵੀ ਇਹ ਜਪਜੀ ਸਾਹਿਬ ਜੀ ਦੀ ਬਾਣੀ ਹੈ, ਜਪ ਸਾਹਿਬ ਬਾਣੀ ਸ਼ੁਰੂ ਹੁੰਦੀ ਹੈ। ਜਪ ਦਾ ਅਰਥ ਹੈ ਇਹ ਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਮੰਤਰ ਜਪਣੇ ਯੋਗ ਹੈ, ਸਾਰੀ ਸੰਗਤ ਜਪੋ, ਜਪਣੇ ਯੋਗ ਅਕਾਲ ਪੁਰਖ ਵਾਹਿਗੁਰੂ ਨੂੰ। ਗੁਰਪ੍ਰਸਾਦ, ਜਪ ਆਦਿ ਸੱਚ, ਉਹ ਪਰਮਾਤਮਾ ਆਦਿ ਤੋਂ ਹੀ, ਸ਼ੁਰੂ ਤੋਂ ਹੀ ਸੱਚ ਸਰੂਪ ਹੈ। ਕਦੋਂ ਤੋਂ ਸੱਚ ਹੈ? ਜੁਗਾਦ ਸੱਚ, ਜੁਗਾ ਆਦਿਕਾ ਤੋਂ ਪਹਿਲਾਂ ਵੀ ਸੱਚ ਸੀ, ਜਦੋਂ ਜੋਗੇ ਆਦਿਕ ਬਣ ਗਏ ਉਦੋਂ ਵੀ ਪਰਮਾਤਮਾ ਸੱਚ ਸਰੂਪ ਹੈ। ਹੈ ਭੀ ਸੱਚ, ਤੇ ਪਾਤਸ਼ਾਹ ਕਹਿੰਦੇ ਐਸ ਵੇਲੇ ਵੀ ਉਹ ਪਰਮਾਤਮਾ ਸੱਚ ਸਰੂਪ ਹੈ। ਨਾਨਕ ਹੋਸੀ ਭੀ ਸੱਚ, ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਅਕਾਲ ਪੁਰਖ ਵਾਹਿਗੁਰੂ ਸੱਚ ਹੋਏਗਾ, ਭਾਵ ਉਹ ਸੱਚੇ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਹੋਰ ਕੋਈ ਦੂਜਾ ਹੈ ਹੀ ਨਹੀਂ, ਉਹ ਪਰਮਾਤਮਾ ਸੱਚ ਸਰੂਪ ਹੈ। ਇਹ ਗਰੀਬ ਨਿਵਾਜ ਪਾਤਸ਼ਾਹ ਮਹਾਰਾਜ ਜੀ ਨੇ ਮੂਲ ਮੰਤਰ ਦੀ ਸਮਾਪਤੀ ਕੀਤੀ।
ਸੋ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜਪਜੀ ਸਾਹਿਬ ਜੀ ਦੀ ਪਹਿਲੀ ਪੌੜੀ ਦੀ ਪ੍ਰੀਰਭਤਾ ਕਰਦੇ ਨੇ। ਆਓ ਪ੍ਰੇਮ ਪਿਆਰ ਦੇ ਨਾਲ ਸਰਵਣ ਕਰੀਏ। ਸਿੱਧਾਂ ਨੇ ਸੱਤ ਪ੍ਰਸ਼ਨ ਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਕੀਤੇ ਸੀ, ਗੱਲ ਆਪਾਂ ਸਰਵਣ ਕੀਤੇ ਸੀ ਵੀ ਮਹਾਰਾਜ ਪਵਿੱਤਰ ਰਹਿਣ ਨਾਲ ਪ੍ਰਮਾਤਮਾ ਮਿਲਦਾ ਹੈ ਜਾਂ ਵਿਚਾਰ ਕਰਨ ਨਾਲ ਪ੍ਰਮਾਤਮਾ ਮਿਲਦਾ ਹੈ ਜਾਂ ਜਿਆਦੀਆਂ ਸੋਚਾਂ ਸੋਚਿਆਂ ਚਿੰਤਨ ਕੀਤਿਆਂ ਪ੍ਰਮਾਤਮਾ ਮਿਲਦਾ ਹੈ ਜਾਂ ਵਿਰਾਗ ਧਾਰਨ ਕੀਤਿਆਂ ਪ੍ਰਮਾਤਮਾ ਮਿਲਦਾ ਹੈ ਜਾਂ ਮੋੜ ਧਾਰਨ ਨਾਲ ਜਾਂ ਭੁੱਖਿਆਂ ਰਹਿਣ ਨਾਲ ਜਾਂ ਹਜ਼ਾਰਾਂ ਲੱਖਾਂ ਸਿਆਣਪਾਂ ਮਨੁੱਖ ਦੇ ਕੋਲੇ ਹੋਣ ਤਾਂ ਪ੍ਰਮਾਤਮਾ ਮਿਲਦਾ ਹੈ। ਇਹ ਸੱਤ ਪ੍ਰਸ਼ਨ ਸਿੱਧਾਂ ਨੇ ਯੋਗੀਆਂ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਕੀਤੇ। ਹੁਣ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਉਹਨਾਂ ਦਾ ਜਵਾਬ ਦਿੰਦੇ ਨੇ। ਜਪਜੀ ਸਾਹਿਬ ਜੀ ਦੀ ਪਹਿਲੀ ਪੌੜੀ ਦੀ ਕਥਾ ਵਿਚਾਰ ਆਓ ਪ੍ਰੇਮ ਪਿਆਰ ਦੇ ਨਾਲ ਸਰਵਣ ਕਰੀਏ। ਸਰਬੱਤ ਸੰਗਤਾਂ ਆਪਣੀਆਂ ਹਾਜ਼ਰੀਆਂ ਗੁਰੂ ਪਾਤਸ਼ਾਹ ਦੇ ਦਰਬਾਰ ਵਿੱਚ ਲਵਾਓ, ਪਿਆਰ ਨਾਲ ਬੋਲੋ ਸਤਨਾਮ ਸ੍ਰੀ ਵਾਹਿਗੁਰੂ ਜੀ। ਸੋਚੈ ਸੋਚ ਨ ਹੋਵੈ ਜੇ ਸੋਚੀ ਲੱਖ ਵਾਰ। ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਮਿਹਰ ਕਰਦੇ ਨੇ ਪਿਆਰਿਓ, ਸੋਚੈ ਸੋਚ ਨਾ ਹੋਵੈ, ਲਗਾ ਮਾਤਰਾ ਦਾ ਖਿਆਲ ਰੱਖਣਾ ਜਦੋਂ ਆਪਾਂ ਬਾਣੀ ਪੜ੍ਹਦੇ। ਇਹ ਲਗਾ ਮਾਤਰਾ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਵੇਂ ਨਹੀਂ ਲਾਈਆਂ, ਇਹ ਲਗਾ ਮਾਤਰਾ ਦਾ ਅਰਥ ਹੈ ਤੇ ਹਰ ਇੱਕ ਲਗਾ ਮਾਤਰ ਬਦਲਣ ਦੇ ਨਾਲ ਅਰਥ ਬਦਲ ਜਾਏਗਾ। ਸੋ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ, ਮਿਹਰ ਕੀਤੀ, ਪਿਆਰੇ ਉਹ ਸੋਚੈ ਸੋਚ ਪਵਿੱਤਰਤਾ ਰੱਖਣ ਦੇ ਨਾਲ, ਸੁਚਮ ਰੱਖਣ ਦੇ ਨਾਲ, ਸੋਚ ਨਾ ਹੋਵੇ ਉਹ ਪਰਮਾਤਮਾ ਨਹੀਂ ਪ੍ਰਾਪਤ ਹੋਏਗਾ। ਹੁਣ ਸੁੱਚ ਪਵਿੱਤਰ ਦਾ ਆਪਾਂ ਵਿਸਥਾਰ ਕਰਾਂਗੇ ਵੀ ਸੁੱਚ ਪਵਿੱਤਰਤਾ ਕੀ। ਇੱਕ ਤਾਂ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਰਹਿਣੀ ਦਿੱਤੀ ਹੈ ਵੀ ਰਹਿਣੀ ਰਹਿ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਜਿਹੜਾ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਰਹਿਤ ਵਿੱਚ ਰਵੇ, ਰਹਿਣੀ ਵਿੱਚ ਰਵੇ, ਉਹ ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਉਹ ਮੇਰਾ ਮਾਲਕ ਹੈ ਤੇ ਅਸੀਂ ਉਹਦੇ ਚੇਲੇ ਹਾਂ, ਉਹਦੇ ਦਾਸ ਹਾਂ, ਉਹਦੇ ਸੇਵਕ ਹਾਂ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਕਿੰਨੀ ਵਡਿਆਈ ਦਿੱਤੀ। ਸੁੱਚ ਪਵਿੱਤਰਤਾ ਕੀ ਹੈ? ਆਮ ਤੌਰ ਤੇ ਜਿਹੜੀ ਅਸੀਂ ਸੁੱਚ ਪਵਿੱਤਰਤਾ ਰਹਿਤ ਰੱਖਦੇ ਹਾਂ, ਜਿਹੜਾ ਕੋਈ ਰਹਿਤ ਮਰਿਆਦਾ ਵਿੱਚ ਢਿੱਲਾ ਹੈ, ਰਹਿਤ ਨਹੀਂ ਰੱਖ ਸਕਦਾ, ਉਹ ਫਿਰ ਕਿੰਤੂ ਪ੍ਰੰਤੂ ਇਸ ਗੱਲ ਤੇ ਕਰਦਾ ਹੈ ਵੀ ਇਹ ਜੀ ਬ੍ਰਾਹਮਣਵਾਦ ਹੈ। ਪਰ ਨਹੀਂ ਸਾਧ ਸੰਗਤ, ਜਿਹੜੀ ਸੁੱਚ ਪਵਿੱਤਰਤਾ ਰੱਖਣੀ ਉਹ ਬ੍ਰਾਹਮਣਵਾਦ ਨਹੀਂ। ਗੁਰੂ ਪਾਤਸ਼ਾਹ ਮਹਾਰਾਜ ਜਿਹੜੀ ਸੁੱਚ ਪਵਿੱਤਰਤਾ ਦੀ ਗੱਲ ਕੀਤੀ ਹੈ ਨਾ, ਇੱਕ ਪਖੰਡ ਦੀ ਸੁੱਚ ਪਵਿੱਤਰਤਾ ਹੈ ਵੀ ਅੰਦਰ ਤਾਂ ਬਿਲਕੁਲ ਮੈਲਾ, ਅੰਦਰ ਤਾਂ ਵਿਚਾਰ ਬਿਲਕੁਲ ਮੈਲੇ, ਕਰਮ ਬਿਲਕੁਲ ਮੈਲੇ, ਬਾਹਰੋਂ ਲੋਕਾਂ ਨੂੰ ਵਿਖਾਉਣ ਵਾਸਤੇ ਬੜਾ ਨਹਾਉਂਦਾ ਮਲਦਾ ਕਈ ਕੁਛ ਕਰਦਾ, ਲੱਕੜਾਂ ਵੀ ਧੋ ਧੋ ਕੇ ਚੁੱਲ੍ਹੇ ਦੇ ਵਿੱਚ ਬਾਲਦਾ ਵੀ ਇਹ ਲੱਕੜਾਂ ਵੀ ਮੈਂ ਹੁਣ ਸੁੱਚੀਆਂ ਕਰ ਲਈਆਂ। ਪਾਤਸ਼ਾਹ ਮਹਾਰਾਜ ਫਰਮਾਨ ਕਰਦੇ ਪਿਆਰਿਆ, ਇਹ ਬਿਲਕੁਲ ਨਿਰਾ ਪਖੰਡ, ਲੱਕੜਾ ਧੋ ਕੇ ਬਾਣਿਆ। ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਤੁਰਕੀ ਬਾਣੀ ਵਿੱਚ ਸ਼ਬਦ ਉਚਾਰਿਆ, ਕਾਠੀ ਧੋਏ ਜਲਾਵੇ ਕਾਠ ਬਣੇ, ਲੱਕੜਾ ਧੋ ਕੇ ਬਾਲਦੇ ਨੇ ਬਾਹਮਣ। ਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨਹੀਂ ਪਿਆਰਿਆ, ਇੱਕ ਤਾਂ ਸੁੱਚਮ ਹੈ ਤੇਰੀ ਜਿਹੜੀ ਤੂੰ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਰਹਿਣੀ ਵਿੱਚ ਸੁੱਚਮਤਾਈ ਰੱਖਣੀ ਹੈ, ਇੱਕ ਸੁੱਚਮ ਹੈ ਵੀ ਅੰਦਰਲੀ ਤਾਂ ਤੇਰੀ ਰਹਿਤ ਕੋਈ ਹੈ ਨਹੀਂ, ਅੰਦਰੋਂ ਤਾਂ ਕੂੜ ਬੋਲੀ ਜਾਂਦਾ, ਝੂਠ ਬੋਲੀ ਜਾਂਦਾ, ਠੱਗੀਆਂ ਮਾਰੀ ਜਾਂਦਾ, ਤੇ ਬਾਹਰੋਂ ਕਹਿੰਦਾ ਮੈਂ ਸੁੱਚਮ ਵੜੀ ਵਰਤ ਜਾਣੀ, ਮੈਂ ਦੂਜੇ ਦੇ ਹੱਥੋਂ ਪ੍ਰਸ਼ਾਦਾ ਹੀ ਨਹੀਂ ਛਕਣਾ, ਉਹ ਬ੍ਰਾਹਮਣਵਾਦ ਹੈ, ਉਹ ਸੁੱਚਮਤਾਈ ਨਹੀਂ। ਸੁੱਚਮਤਾਈ ਉਹ ਵੀ ਵੇਖਣਾ ਹੈ ਕਿ ਕਿਤੇ ਜ਼ਰੂਰਤ ਨਹੀਂ ਵਰਤ ਰਹੀ। ਹੁਣ ਆਪਣੇ ਕੋਲੇ ਜਿੰਨੇ ਪ੍ਰੇਮੀ ਪਿਆਰੇ ਆ ਰਹੇ ਨੇ, ਜਿੰਨੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਸੰਗਤ ਸਤਿਕਾਰ ਯੋਗ ਧਨਤਾ ਦੇ ਯੋਗ, ਹੁਣ ਜਦੋਂ ਆਪਾਂ ਗੁਰੂ ਦਰਬਾਰ ਦੇ ਵਿੱਚ ਆਉਣਾ ਜਾਂ ਆਪਾਂ ਬਾਹਰੋਂ ਆਪਣੇ ਘਰ ਦੇ ਵਿੱਚ ਜਾਣਾ, ਹੁਣ ਆਪਾਂ ਇਹ ਗੱਲਾਂ ਵੇਖਣੀਆਂ ਨੇ ਵੀ ਜਿੱਥੋਂ ਅਸੀਂ ਪ੍ਰਸ਼ਾਦਾ ਪਾਣੀ ਛਕ ਰਹੇ ਹਾਂ, ਕੀ ਉੱਥੇ ਤੰਬਾਕੂ ਵਾਲੇ ਹੱਥ ਤਾਂ ਨਹੀਂ ਲੱਗੇ ਹੋਏ, ਤੰਬਾਕੂ ਖਾਣ ਪੀਣ ਵਾਲੇ ਬੰਦਿਆਂ ਨੇ ਤਾਂ ਨਹੀਂ ਉਹ ਬਣਾਇਆ, ਜਾਂ ਤੰਬਾਕੂ ਦੀ ਉਸ ਚੀਜ਼ ਵਿੱਚ ਮਿਲਾਵਟ ਨਹੀਂ ਜਿਹੜੀ ਚੀਜ਼ ਅਸੀਂ ਖਾ ਰਹੇ ਹਾਂ। ਇਹਨਾਂ ਗੱਲਾਂ ਦਾ ਖਿਆਲ ਰੱਖਣਾ ਇਹ ਗੁਰੂ ਦੀ ਮੱਤ ਹੈ, ਗੁਰਮਤ ਹੈ, ਇਹ ਸਾਡੀ ਰਹਿਤ ਮਰਿਆਦਾ ਹੈ। ਅਗਰ ਜੇ ਇਹਨਾਂ ਗੱਲਾਂ ਦਾ ਨਾਮ ਅਸੀਂ ਬ੍ਰਾਹਮਣਵਾਦ ਦੇ ਦੇਗਾ ਫਿਰ ਮਰਿਆਦਾ ਕੀ ਰਹੇਗੀ? ਇਸ ਵਾਸਤੇ ਖਾਣ ਪੀਣ ਲੱਗਿਆਂ ਪਹਿਲਾਂ ਇਹ ਗੱਲ ਵੇਖਣੀ, ਕਿਉਂਕਿ ਖਾਣ ਪੀਣ ਦੇ ਨਾਲ ਅੰਦਰ ਦੇ ਵਿਚਾਰ ਬਣਨੇ ਨੇ। ਜਿੱਥੇ ਚਾਰ ਵੱਡੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬੱਜਰ ਪਾਪ ਲਿਖੇ ਨਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ, ਉੱਥੇ ਇੱਕ ਪਾਪ ਇਹ ਵੀ ਹੈ ਖਾਣ ਪੀਣ ਦਾ, ਉਹਦੀ ਵਿਚਾਰ ਹੈ ਬ੍ਰਾਹਮਣ ਕੈਲੀ ਘਾਤ ਕੰਜਕਾ ਅਣਚਾਰੀ ਕਾ ਧਾਣ। ਬ੍ਰਾਹਮਣ ਬ੍ਰਹਮ ਗਿਆਨੀ ਦੀ ਹੱਤਿਆ ਕਰ ਦੇਣੀ, ਬ੍ਰਹਮ ਗਿਆਨੀ ਨੂੰ ਮਾਰ ਦੇਣਾ।
ਇੱਕ ਇਹ ਬੱਜਰ ਪਾਪ ਹੈ ਦੁਨੀਆਂ ਤੇ ਵੱਡਾ ਪਾਪ ਹੈ। ਕੈਲੀ ਘਾਤ ਗਊ ਨੂੰ ਮਾਰ ਦੇਣਾ ਇਹ ਵੀ ਬੱਜਰ ਪਾਪ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖਿਆ। ਕੰਜਕਾ ਮੈਣਾ ਲੜਕੀ ਨੂੰ ਮਾਰ ਦੇਣਾ ਇਹ ਵੀ ਬੱਜਰ ਪਾਪ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਤੁਰਕੀ ਬਾਣੀ ਵਿੱਚ ਲਿਖਿਆ। ਸਾਧ ਸੰਗਤ ਅੱਜ ਸਿੱਖਾਂ ਵਾਸਤੇ ਅਕਾਲ ਤਖ਼ਤ ਸਾਹਿਬ ਤੋਂ ਹੁਕਮਨਾਮਾ ਜਾਰੀ ਕਰਨਾ ਪਿਆ। ਕੀ ਹੁਕਮਨਾਮਾ ਜਾਰੀ ਕਰਨਾ ਪਿਆ ਸਿੱਖੋ? ਪਹਿਲਾਂ ਲੋਕੀ ਧੀਆਂ ਨੂੰ ਮਾਰਦੇ ਸੀ ਜਦੋਂ ਜਨਮ ਲੈ ਲੈਂਦੀਆਂ ਸੀ, ਜਨਮ ਲੈਣ ਤੋਂ ਬਾਅਦ ਵਿੱਚ ਧੀਆਂ ਨੂੰ ਮਾਰਿਆ ਜਾਂਦਾ ਸੀ। ਅੱਜ ਸਾਇੰਸ ਨੇ ਕੁਛ ਤਰੱਕੀ ਕਰ ਲਈ ਤੇ ਅੱਜ ਧੀ ਦੇ ਜਨਮ ਲੈਣ ਤੋਂ ਪਹਿਲਾਂ ਹੀ ਪਤਾ ਕੀਤਾ ਜਾ ਸਕਦਾ ਹੈ ਕਿ ਮਾਤਾ ਦੇ ਗਰਭ ਦੇ ਵਿੱਚ ਬੱਚਾ ਹੈ ਕਿ ਬੱਚੀ ਹੈ ਕੀ ਹੈ। ਤੇ ਜੇ ਮਾਰਨਾ ਚਾਹੁੰਦੇ ਹੋ ਤੇ ਜਨਮ ਦੇਣ ਤੋਂ ਪਹਿਲਾਂ ਹੀ ਉਹਨੂੰ ਮਾਰ ਦਿਓ। ਜਿਹੜੀ ਮਾਤਾ ਦੀ ਪਵਿੱਤਰ ਕੁੱਖ ਬਹੁਤ ਜ਼ਿਆਦਾ ਪਵਿੱਤਰ ਸੀ ਨਾ ਭਗਤਾਂ ਨੂੰ ਮਹਾਂਪੁਰਸ਼ਾਂ ਨੂੰ ਜਨਮ ਦੇਣ ਵਾਲੀ, ਉਹ ਮਾਤਾ ਦੀ ਪਵਿੱਤਰ ਕੁੱਖ ਨੂੰ ਅੱਜ ਦੁਨੀਆਂ ਨੇ ਕਬਰ ਸਥਾਨ ਬਣਾ ਦਿੱਤਾ। ਬੱਚਾ ਜੰਮਣ ਤੋਂ ਪਹਿਲਾਂ ਹੀ ਮਾਰ ਦੇਣਾ ਤੇ ਇਹਦੇ ਵਾਸਤੇ ਅਕਾਲ ਤਖ਼ਤ ਸਾਹਿਬ ਤੋਂ ਹੁਕਮਨਾਮਾ ਜਾਰੀ ਕਰਨਾ ਪਿਆ। ਸਿੱਖੋ, ਤੁਸੀਂ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਹੋ, ਤੁਸੀਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਸਿੱਖ ਹੋ, ਤੁਸੀਂ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਦੇ ਹੋਂਦ ਨੂੰ ਮੰਨਣ ਵਾਲੇ ਤੇ ਨਿਰੰਕਾਰ ਪਰਮਾਤਮਾ ਦੇ ਨਾਲ ਜੁੜਨ ਵਾਲੇ ਗੁਰੂ ਕੇ ਸਿੱਖ ਹੋ, ਇਸ ਵਾਸਤੇ ਤੁਸੀਂ ਆਪਣੀ ਧੀਆਂ ਦੇ ਕਾਤਲ ਨਾ ਬਣੋ। ਜਿਹੜੇ ਜੀਵ ਨੂੰ ਪਰਮਾਤਮਾ ਜਨਮ ਦੇ ਕੇ ਸੰਸਾਰ ਦੇ ਵਿੱਚ ਭੇਜਣਾ ਚਾਹੁੰਦਾ ਹੈ, ਤੁਸੀਂ ਉਸ ਪਰਮਾਤਮਾ ਦੇ ਭਾਣੇ ਵਿੱਚ ਦਖਲ ਅੰਦਾਜ਼ੀ ਕਰਕੇ ਉਸ ਜੀਵ ਨੂੰ ਮਾਤਾ ਦੇ ਗਰਭ ਦੇ ਵਿੱਚ ਹੀ ਮਾਰ ਰਹੇ ਜੇ, ਇਹ ਬਹੁਤ ਵੱਡਾ ਪਾਪ ਹੈ ਤੁਰਕੀ ਬਾਣੀ ਵਿੱਚ ਲਿਖਿਆ ਹੋਇਆ। ਘੱਟੋ ਘੱਟ ਸਿੱਖ ਦਾ ਇਹ ਪਾਪ ਨਾ ਕਰਨ। ਜਿਹੜਾ ਜੀਵ ਧਰਤੀ ਤੇ ਆ ਰਿਹਾ ਉਹ ਆਪਣੇ ਕਰਮ ਲੈ ਕੇ ਆ ਰਿਹਾ ਹੈ। ਪਰਮਾਤਮਾ ਅਕਾਲ ਪੁਰਖ ਨੇ ਉਹਦੇ ਮੱਥੇ ਤੇ ਉਹਦੇ ਕਰਮ ਲਿਖੇ ਨੇ ਵੀ ਉਹਨੂੰ ਕਿੰਨੀ ਵਡਿਆਈ ਮਿਲਣੀ ਏ, ਉਹਨੂੰ ਕੀ ਦੁੱਖ ਤੇ ਕੀ ਸੁੱਖ ਮਿਲਣੇ ਨੇ, ਇਹ ਮਾਲਕ ਨੇ ਪਹਿਲਾਂ ਉਹਦੇ ਮੱਥੇ ਤੇ ਲਿਖੇ ਹੋਏ। ਸੋ ਰਹੋ ਵਿਚਾਰ, ਇੱਕ ਇਹ ਬੱਜਰ ਪਾਪ ਤੁਰਕੀ ਬਾਣੀ ਵਿੱਚ ਲਿਖਿਆ ਗਿਆ, ਬ੍ਰਹਮ ਗਿਆਨੀ ਨੂੰ ਮਾਰਨਾ, ਗਊ ਨੂੰ ਮਾਰਨਾ, ਲੜਕੀ ਨੂੰ ਮਾਰਨਾ ਤੀਜਾ ਬੱਜਰ ਪਾਪ ਹੈ। ਹੁਣ ਚੌਥਾ ਬੱਜਰ ਪਾਪ ਕੀ ਤੁਰਕੀ ਬਾਣੀ ਵਿੱਚ ਲਿਖਿਆ? ਬ੍ਰਾਹਮਣ ਕੈਲੀ ਘਾਤ ਕੰਚਕਾ ਅਣਚਾਰੀ ਕਾ ਧਾਨ, ਇਹ ਚੌਥਾ ਬੱਜਰ ਪਾਪ ਹੈ ਅਣਚਾਰੀ ਕਾ ਧਾਨ। ਅਣਚਾਰੀ ਕੇ ਧਾਨ ਤੋਂ ਮਤਲਬ ਹੈ ਜਾ ਕੀ ਰਹਿਤ ਨਾ ਜਾਣੀਏ, ਗੁਰ ਮੰਤਰ ਨਾ ਹੀ ਚੀਤ, ਕਿਸਕਾ ਭੋਜਨ ਖਾਏ ਕਹਿ ਬਿਸਰੇ ਪ੍ਰਭ ਸਿਉ ਪ੍ਰੀਤ। ਜਿਹਦੀ ਕੋਈ ਰਹਿਤ ਨਹੀਂ, ਜਿਹਦੀ ਕੋਈ ਰਹਿਣੀ ਨਹੀਂ, ਜਿਹਦੀ ਕਿਰਤ ਚੰਗੀ ਨਹੀਂ, ਜਿਹਦੀ ਕਮਾਈ ਚੰਗੀ ਨਹੀਂ, ਤੇ ਜੇ ਆਪਣੀ ਬੇਈਮਾਨੀ ਦੀ ਕਮਾਈ ਵਿੱਚੋਂ, ਬੇਈਮਾਨੀ ਦੀ ਕਿਰਤ ਵਿੱਚੋਂ ਤੇ ਆਪਣੀ ਰਹਿਣੀ ਕੋਈ ਨੀ ਰੱਖਦਾ, ਦੁਨੀਆਂ ਭਰ ਦਾ ਨਸ਼ਾ ਵਰਤਦਾ, ਦੁਨੀਆਂ ਭਰ ਦਾ ਇਸ ਤਰੀਕੇ ਦੇ ਨਾਲ ਤੰਬਾਕੂ ਆਦਿਕ ਨਿਖੇਧ ਚੀਜ਼ਾਂ ਨੂੰ ਵਰਤਦਾ, ਤੇ ਜੇ ਉਹਦੇ ਘਰ ਦੇ ਵਿੱਚੋਂ ਪ੍ਰਸ਼ਾਦਾ ਛਕਿਆ ਜਾਏ ਜਾਂ ਉਹਦੇ ਕੋਲੋਂ ਪ੍ਰਸ਼ਾਦਾ ਛਕਿਆ ਜਾਏ ਤੇ ਪਰਮਾਤਮਾ ਨਾਲ ਪ੍ਰੀਤੀ ਬਣੇਗੀ ਨੀ, ਪਰਮਾਤਮਾ ਨਾਲ ਉਹ ਪ੍ਰੀਤੀ ਟੁੱਟੇ। ਇਹ ਬੱਜਰ ਪਾਪ ਸੱਚੇ ਪਾਤਸ਼ਾਹ ਲਿਖਿਆ ਅਣਚਾਰੀ ਕਾ ਧਾਨ, ਬੇਈਮਾਨੀ ਦਾ ਕਿਸੇ ਦਾ ਧਨ ਖਾਣਾ, ਕਿਸੇ ਦਾ ਪ੍ਰਸ਼ਾਦਾ ਪਾਣੀ ਛਕਣਾ ਜਿਹਦੀ ਰਹਿਤ ਬਹਿਤ ਨਹੀਂ ਹੈ। ਹੁਣ ਇਹ ਸੱਚਮ ਵਾਲੀ ਗੱਲ ਹੈ ਸਾਡੇ ਸਿੱਖ ਪੰਥ ਦੇ ਵਿੱਚ, ਤੇ ਇਸ ਗੱਲ ਦੀ ਅਸੀਂ ਵਿਚਾਰ ਕਰਨੀ ਵੀ ਜਿੱਥੋਂ ਅਸੀਂ ਭੋਜਨ ਛਕ ਰਹੇ ਹਾਂ ਕਿ ਉੱਥੇ ਤੰਬਾਕੂ ਵਾਲੇ ਹੱਥ ਤਾਂ ਨਹੀਂ ਲੱਗੇ, ਤੰਬਾਕੂ ਵਰਤਣ ਵਾਲਿਆਂ ਤਾਂ ਨਹੀਂ ਉਹ ਬਣਾਇਆ। ਤੇ ਸਾਧ ਸੰਗਤ ਜਦੋਂ ਅਸੀਂ ਬਾਹਰ ਆਉਣੇ ਹੈ, ਗੱਲਾਂ ਤਾਂ ਬਹੁਤ ਛੋਟੀਆਂ ਛੋਟੀਆਂ ਨੇ ਪਰ ਉਹਨਾਂ ਦੇ ਅਰਥ ਬਹੁਤ ਵੱਡੇ ਨੇ। ਆਪਾਂ ਆਮ ਤੌਰ ਤੇ ਦਰਵਾਜ਼ਿਆਂ ਨੂੰ ਜਾਂ ਬੱਸਾਂ ਗੱਡੀਆਂ ਵਿੱਚ ਚੜ੍ਹਦੇ ਆਪਾਂ ਉੱਥੇ ਹੱਥ ਲਾਉਣੇ ਜਿੱਥੇ ਸੀਟਾਂ ਬੀੜੀਆਂ ਵਾਲਿਆਂ ਨੇ ਹੱਥ ਲਾਏ ਹੁੰਦੇ ਨੇ, ਤੰਬਾਕੂ ਵਾਲਿਆਂ ਨੇ ਹੱਥ ਲਾਏ ਹੁੰਦੇ। ਜੇ ਉਹੋ ਹੀ ਹੱਥ ਅਸੀਂ ਆਪਣੇ ਮੂੰਹ ਨੂੰ ਲਾ ਲਈਏ ਜਾਂ ਉਸੇ ਹੱਥ ਨਾਲ ਵੀ ਚੀਜ਼ ਆਪਾਂ ਖਾ ਪੀ ਲਈਏ, ਉਹ ਸਾਡਾ ਹੱਥ ਬਹੁਤ ਜ਼ਿਆਦਾ ਜੂਠਾ ਹੈ, ਕਿਉਂਕਿ ਉਹੋ ਹੀ ਹੈਂਡਲ ਬਹੁਤ ਜ਼ਿਆਦਾ ਤੰਬਾਕੂ ਵਰਤਣ ਵਾਲਿਆਂ ਨੇ ਫੜਿਆ ਤੇ ਉਸੇ ਨੂੰ ਅਸੀਂ ਆਪਣੇ ਹੱਥ ਦੇ ਨਾਲ ਫੜ ਲਿਆ। ਜਦੋਂ ਆਪਾਂ ਘਰ ਦੇ ਵਿੱਚ ਆਉਣੇ ਸਾਨੂੰ ਸਾਬਣ ਦੇ ਨਾਲ ਚੰਗੀ ਤਰ੍ਹਾਂ ਉਹ ਹੱਥ ਸੁੱਚੇ ਕਰਨੇ ਚਾਹੀਦੇ, ਜਾਂ ਬਾਹਰੋਂ ਜਦੋਂ ਆਪਾਂ ਗੁਰੂ ਦਰਬਾਰ ਦੇ ਵਿੱਚ ਹਾਜ਼ਰ ਹੁੰਦੇ ਹਾਂ ਆਪਣੇ ਹੱਥਾਂ ਨੂੰ ਘੱਟੋ ਘੱਟ 2-3 ਵਾਰੀ ਸਾਬਣ ਦੇ ਨਾਲ ਮਲ ਕੇ ਧੋਣਾ ਚਾਹੀਦਾ ਹੈ, ਤੇ ਤਾਂ ਗੁਰੂ ਕੇ ਲੰਗਰ ਵਾਲੇ ਬਰਤਨਾਂ ਨੂੰ ਆਪਾਂ ਨੂੰ ਹੱਥ ਲਾਉਣਾ ਚਾਹੀਦਾ। ਇਹਦੇ ਨਾਲ ਸਾਡੀ ਸੱਚਮਤਾਈ ਵੀ ਹੋ ਜਾਏਗੀ। ਡਾਕਟਰੀ ਦੇ ਤੌਰ ਤੇ ਵੀ ਜੇ ਆਪਾਂ ਵੇਖੀਏ ਤੇ ਤਰ੍ਹਾਂ ਤਰ੍ਹਾਂ ਦੇ ਬੈਕਟੀਰੀਆ ਜਰਾਸੀਮ ਵਗੈਰਾ ਜੋ ਬਾਹਰ ਲੱਗਣ ਜਿੱਥੇ ਆਪਾਂ ਥਾਂ ਥਾਂ ਤੇ ਹੱਥ ਲਾਉਣੇ ਹੈ, ਤੇ ਜੇ ਆਪਾਂ ਗਰਮ ਪਾਣੀ ਦੇ ਨਾਲ ਸਾਬਣ ਦੇ ਨਾਲ ਹੱਥ ਨਹੀਂ ਧੋਂਦੇ ਤੇ ਉਹ ਸਾਡੇ ਹੱਥਾਂ ਨੂੰ ਲੱਗੇ ਰਹਿੰਦੇ। ਜੇ ਆਪਾਂ ਡਾਇਰੈਕਟ ਸਿੱਧਾ ਮੂੰਹ ਨੂੰ ਹੱਥ ਲਾ ਲੈਂਦੇ ਜਾਂ ਕੋਈ ਚੀਜ਼ ਫੜ ਕੇ ਖਾ ਲੈਂਦੇ ਹੈ
ਉਹਨਾਂ ਬੈਕਟੀਰੀਆ ਆਦਿਕ ਦੇ ਰਾਹੀਂ ਕਈ ਬਿਮਾਰੀਆਂ ਦੁਨੀਆਂ ਦੇ ਵਿੱਚ ਫੈਲਦੀਆਂ ਨੇ ਤੇ ਸਾਡੇ ਅੰਦਰ ਜਾਂਦੀਆਂ ਨੇ। ਇਹ ਡਾਕਟਰੀ ਤੌਰ ਤੇ ਵੀ ਬਹੁਤ ਵਧੀਆ ਗੱਲ ਹੈ, ਪਰ ਗੁਰੂ ਪਾਤਸ਼ਾਹ ਮਹਾਰਾਜ ਨੇ ਸਾਨੂੰ ਸ਼ੁਰੂ ਤੋਂ ਇਹ ਗੱਲ ਦੱਸ ਦਿੱਤੀ, ਗੁਰੂ ਕਾ ਸਿੱਖ ਸੁੱਚਮਤਾਈ ਜ਼ਰੂਰ ਰੱਖੇ, ਮਰਿਆਦਾ ਜ਼ਰੂਰ ਰੱਖੇ, ਜਿਹਦੇ ਨਾਲ ਆਪਣੀ ਮਰਿਆਦਾ ਵੀ ਬਰਕਰਾਰ ਹੈ ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਲੰਗਰ ਦੀ ਮਰਿਆਦਾ ਵੀ ਨਾ ਟੁੱਟੇ, ਅਸੀਂ ਜੂਠੇ ਹੱਥ ਬਰਤਨਾਂ ਨੂੰ ਜਾਂ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਲੰਗਰ ਨੂੰ ਨਾ ਲਾ ਸਕੀਏ। ਸੋ ਸਾਧ ਸੰਗਤ ਜੀ, ਇਹ ਸੁੱਚਮਤਾਈ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਆਮ ਤੌਰ ਤੇ ਅੱਜ ਡਾਕਟਰ ਜਾਂ ਗੋਰੇ ਲੋਕ ਦਾ ਅੱਜ ਇਹ ਗੱਲ ਦਾ ਪ੍ਰਚਾਰ ਕਰ ਰਹੇ ਨੇ ਕਿ ਦੂਜੇ ਦੀ ਝੂਠ ਨਾ ਖਾਓ, ਤੇ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਅੱਜ ਤੋਂ 550 ਸਾਲ ਪਹਿਲਾਂ ਦੱਸ ਦਿੱਤਾ ਵੀ ਕਿਸੇ ਦੀ ਝੂਠ ਨਹੀਂ ਖਾਣੀ, ਭਾਵੇਂ ਆਪਣਾ ਸਕਾ ਘਰ ਦਾ ਪਰਿਵਾਰ ਦਾ ਮੈਂਬਰ ਹੀ ਕਿਉਂ ਨਹੀਂ, ਆਪਣਾ ਖਾਸ ਸੱਜਣ ਮਿੱਤਰ ਕਿਉਂ ਨਹੀਂ, ਇਸ ਕਿਸੇ ਦੀ ਝੂਠ ਅਸੀਂ ਖਾਣੀ ਨਹੀਂ। ਕਿਉਂਕਿ ਇੱਕ ਤਾਂ ਕਿਸੇ ਦਾ ਪਤਾ ਨਹੀਂ ਵੀ ਕਿਸੇ ਦੀ ਰਹਿਤ ਕਿੰਨੀ ਹੈ, ਕਿਉਂਕਿ ਆਪੋ ਆਪਣੇ ਤਰੀਕੇ ਨਾਲ ਹਰ ਕੋਈ ਆਪਣੀ ਰਹਿਤ ਰੱਖਦਾ ਹੈ। ਦੂਜੀਆਂ ਸੂਖਮ ਕਈ ਬਿਮਾਰੀਆਂ ਹਰ ਮਨੁੱਖੀ ਸਰੀਰ ਦੇ ਵਿੱਚ ਹੁੰਦੀਆਂ ਨੇ ਜਿਹੜੀਆਂ ਆਮ ਤੌਰ ਤੇ ਪ੍ਰਗਟ ਨਹੀਂ ਹੁੰਦੀਆਂ, ਤੇ ਪਰ ਇਵੇਂ ਜੂਠਾ ਖਾਣ ਦੇ ਨਾਲ ਜਾਂ ਦੂਜੇ ਦੇ ਨਾਲ ਜੂਠਾ ਪੀਣ ਦੇ ਨਾਲ ਉਹ ਸੂਖਮ ਬਿਮਾਰੀਆਂ ਦੂਜੇ ਸਰੀਰ ਦੇ ਵਿੱਚ ਪ੍ਰਵੇਸ਼ ਕਰ ਜਾਂਦੀਆਂ ਨੇ। ਜਿਵੇਂ ਅੱਜ ਅਸੀਂ ਦੁਨੀਆਂ ਦੇ ਵਿੱਚ ਵੇਖਦੇ ਹਾਂ ਡਾਕਟਰਾਂ ਨੂੰ ਕਈਆਂ ਬਿਮਾਰੀਆਂ ਦਾ ਇਲਾਜ ਹੀ ਨਹੀਂ ਲੱਭਦਾ, ਕਿੰਨੀਆਂ ਭਿਆਨਕ ਬਿਮਾਰੀਆਂ ਦੁਨੀਆਂ ਦੇ ਵਿੱਚ ਸਮਾਜੀਆਂ ਹੋਈਆਂ ਨੇ। ਏਡਜ ਵਰਗੀ ਜਿਹੜੀ ਬਿਮਾਰੀ ਹੈ ਉਹ ਅੱਜ ਦੁਨੀਆਂ ਸਾਰੀ ਤਰਾਹ ਤਰਾਹ ਕਰਦੀ ਹੈ, ਜੰਗੀ ਪੱਧਰ ਤੇ ਉਹਦਾ ਪ੍ਰਚਾਰ ਕੀਤਾ ਜਾ ਰਿਹਾ ਵੀ ਦੁਨੀਆਂ ਬਚੇ, ਇਹਦਾ ਕੋਈ ਇਲਾਜ ਨਹੀਂ। ਪਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿੰਨੇ ਸੌ ਸਾਲ ਸਾਨੂੰ ਪਹਿਲਾਂ ਹੀ ਇਹ ਗੱਲ ਦੱਸ ਦਿੱਤੀ, ਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਸਿੱਖ ਜਿਹੜਾ ਹੈ ਉਹ ਜਦੀ ਸਦੀ ਰਹੇ। ਉਹ ਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਸਿੱਖ ਜੇ ਗੁਰੂ ਪਾਤਸ਼ਾਹ ਦੀ ਮਰਿਆਦਾ ਵਿੱਚ ਰਹੇਗਾ ਤੇ ਉਹਨੂੰ ਬਿਮਾਰੀ ਲੱਗੇਗੀ ਕੋਈ ਨਹੀਂ, ਬਿਮਾਰੀ ਤੋਂ ਬਚਾਅ ਹੋ ਜਾਏਗਾ। ਜਿਹੜੀਆਂ ਗੱਲਾਂ ਦਾ ਪ੍ਰਚਾਰ ਅੱਜ ਦੁਨੀਆਂ ਕਰ ਰਹੀ ਹੈ ਉਹ ਗੱਲਾਂ ਸੱਚੇ ਪਾਤਸ਼ਾਹ ਮਹਾਰਾਜ ਜੀ ਸਾਨੂੰ ਕਈ ਸੌ ਸਾਲ ਪਹਿਲਾਂ ਦੱਸ ਗਏ। ਸੋ ਸਾਧ ਸੰਗਤ ਜੀ, ਆਮ ਤੌਰ ਤੇ ਆਪਣੀ ਆਮ ਅਸੀਂ ਰਹਿਣੀ ਬਹਿਣੀ ਦੇ ਵਿੱਚ ਆਪਣੀ ਜੋ ਅਸੀਂ ਖਾ ਪੀ ਰਹੇ ਹੁੰਦੇ ਹਾਂ, ਸਾਰੇ ਜਾਣੇ ਇੱਕ ਦੂਜੇ ਦੇ ਅੱਗੇ ਕਰੇ ਜਾਂਦੇ ਵੀ ਲਓ ਜੀ ਤੁਸੀਂ ਵੀ ਛਕੋ, ਦੂਜੇ ਸਾਹਮਣੇ ਰੱਖ ਲੈ ਲਓ ਜੀ ਤੁਸੀਂ ਵੀ ਛਕੋ, ਇੱਕੇ ਥਾਲੀ ਵਿੱਚੋਂ 5-7 ਜਾਣੇ ਆਪਣਾ ਭੋਜਨ ਛਕੀ ਜਾਂਦੇ ਨੇ, ਇਹ ਬਿਲਕੁਲ ਝੂਠ ਹੈ। ਇਹਨਾਂ ਗੱਲਾਂ ਤੋਂ ਸਾਨੂੰ ਬਚਣਾ ਚਾਹੀਦਾ ਹੈ। ਪਰ ਜਦੋਂ ਅਸੀਂ ਕਿਸੇ ਨੂੰ ਇਹ ਗੱਲ ਕਹਿੰਦੇ ਹਾਂ ਤਾਂ ਅਗਲਾ ਕਹਿ ਦਿੰਦਾ ਜੀ ਬ੍ਰਾਹਮਣਵਾਦ ਹੈ, ਸਿੱਖਾਂ ਦੀ ਕਾਹਦੀ ਝੂਠ ਹੁੰਦੀ ਹੈ, ਅੰਮ੍ਰਿਤਧਾਰੀਆਂ ਦੀ ਕਾਹਦੀ ਝੂਠ ਹੈ। ਪਰ ਨਹੀਂ, ਹੁਣ ਸਾਨੂੰ ਦੂਜੇ ਦਾ ਕੋਈ ਪਤਾ ਨਹੀਂ ਵੀ ਦੂਜਾ ਬੰਦਾ ਕਿਸ ਤਰ੍ਹਾਂ ਦੀ ਆਪਣੀ ਰਹਿਤ ਰੱਖਦਾ ਹੈ, ਉਹਦੀ ਰਹਿਣੀ ਕੀ ਹੈ। ਉਹ ਜਦੋਂ ਕੱਲਾ ਕਰਮ ਕਰਦਾ ਹੈ, ਚੰਗੇ ਕਰਮ ਕਰਦਾ ਹੈ, ਮਾੜੇ ਕਰਮ ਕਰਦਾ ਹੈ, ਸਾਨੂੰ ਕੋਈ ਪਤਾ ਨਹੀਂ। ਇੱਕ ਦੂਜੇ ਦੇ ਸਾਹਮਣੇ ਤਾਂ ਅਸੀਂ ਸਾਰੇ ਬਹੁਤ ਚੰਗੇ ਤੇ ਗੁਰੂ ਪਾਤਸ਼ਾਹ ਕਿਰਪਾ ਕਰੇ ਸਾਰਿਆਂ ਨੂੰ ਸੋਹਣੇ ਬਣਾਵੇ ਤੇ ਚੰਗੇ ਬਣਾਵੇ, ਸਾਰਿਆਂ ਦੇ ਕਰਮ ਬਹੁਤ ਸੋਹਣੇ ਤੇ ਚੰਗੇ ਹੋਣ, ਪਰ ਸਾਡੇ ਸਾਰਿਆਂ ਦੇ ਕਰਮ ਇੱਕੋ ਜਿਹੇ ਨਹੀਂ, ਕਿਸੇ ਦੇ ਕਰਮ ਜ਼ਿਆਦਾ ਚੰਗੇ ਨੇ, ਕਿਸੇ ਦੇ ਮਾੜੇ ਨੇ, ਕੋਈ ਜ਼ਿਆਦਾ ਰਹਿਤਵਾਨ ਹੈ, ਕੋਈ ਥੋੜਾ ਰਹਿਤਵਾਨ ਹੈ, ਕਿਸੇ ਦੀ ਢਲਿਆਈ ਜ਼ਿਆਦੀ ਹੈ, ਸੋ ਕੋਈ ਜ਼ਿਆਦਾ ਰਹਿਤ ਬਹਿਤ ਵਿੱਚ ਤਿਆਰ ਬਰਤਿਆਰ ਹੈ। ਜਦੋਂ ਅਸੀਂ ਇਹ ਗੱਲ ਕਹਿ ਦੇਵਾਂਗੇ ਵੀ ਲਓ ਜੀ ਅੰਮ੍ਰਿਤਧਾਰੀਆਂ ਦੀ ਕਾਹਦੀ ਝੂਠ ਹੈ ਜਾਂ ਸਾਡੀ ਆਪਸ ਵਿੱਚ ਦੀ ਕਾਹਦੀ ਝੂਠ ਹੈ, ਨਹੀਂ ਇਹ ਬਿਲਕੁਲ ਗਲਤ ਗੱਲ ਗਲਤ ਹੋਏਗੀ। ਆਪਸ ਵਿੱਚ ਦੀ ਸਾਡੀ ਝੂਠ ਹੈ। ਸੋ ਗਰੀਬ ਨਿਵਾਜ ਪਾਤਸ਼ਾਹ ਕਹਿੰਦੇ ਪਿਆਰੇ ਇਹਨਾਂ ਗੱਲਾਂ ਤੋਂ ਬਚ ਕਰਕੇ ਰਹਿਣਾ, ਪਰ ਜੇ ਅੰਦਰਲੇ ਕਰਮ ਚੰਗੇ ਨਹੀਂ, ਅੰਦਰਲੀ ਵਿਚਾਰ ਚੰਗੀ ਨਹੀਂ, ਤੇ ਬਾਹਰੋਂ ਜਿੰਨੀ ਮਰਜ਼ੀ ਵੀ ਸੁੱਚ ਪਵਿੱਤਰਤਾ ਵਿਖਾਵੇ ਵਾਸਤੇ ਕਰੀ ਜਾਵੇ ਉਹ ਬਿਲਕੁਲ ਪਖੰਡ ਹੋਏਗਾ ਤੇ ਕਰਮ ਕਾਂਡ ਹੋਏਗਾ। ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਇਹ ਬਚਨ ਦੱਸਿਆ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਧਨ ਭਏ ਅਰੋਗਾ। ਸਰੀਰ ਦੀ ਸੁੱਚਮਤਾਈ ਵਾਸਤੇ ਇਸ਼ਨਾਨ ਕਰਨਾ ਤੇ ਮਨ ਦੀ ਸੁੱਚਮਤਾਈ ਵਾਸਤੇ ਬਾਣੀ ਪੜ੍ਹਨੀ, ਪਰਮਾਤਮਾ ਦਾ ਨਾਮ ਸਿਮਰਨਾ, ਬਾਹਰੋਂ ਇਸ਼ਨਾਨ ਕੀਤਿਆਂ ਤਨ ਅਰੋਗ ਹੋਏਗਾ ਤੇ ਪਰਮਾਤਮਾ ਦਾ ਸਿਮਰਨ ਕੀਤਿਆਂ ਬਾਣੀ ਪੜਿਆ ਮਨ ਅਰੋਗ ਹੋਏਗਾ, ਤਨ ਮਨ ਦੋਵੇਂ ਅਰੋਗੀ ਹੋ ਜਾਣਗੇ, ਰੋਗ ਤੋਂ ਰਹਿਤ ਹੋ ਜਾਣ। ਸੋ ਗਰੀਬ ਨਿਵਾਜ ਪਾਤਸ਼ਾਹ ਨੇ ਕਿਰਪਾ ਕੀਤੀ, ਪਿਆਰੇ ਉਹ ਸੋਚੈ ਸੋਚ ਨਾ ਹੋਵਈ, ਕੱਲੀ ਵਿਖਾਵੇ ਦੀ ਸੁੱਚ ਪਵਿੱਤਰਤਾ ਰੱਖਣ ਦੇ ਨਾਲ ਉਹ ਪਰਮਾਤਮਾ ਨਹੀਂ ਮਿਲੇਗਾ ਤੇ ਸੁੱਚ ਪਵਿੱਤਰਤਾ ਵੀ ਪੂਰੀ ਨਹੀਂ ਹੋਏਗੀ। ਇਹ ਪਹਿਲਾ ਅਰਥ ਹੈ ਇਸ ਪੰਕਤੀ ਦਾ। ਦੂਜਾ ਅਰਥ ਹੈ ਸੋਚੈ ਸੋਚ ਨਾ ਹੋਵਈ, ਜੇ ਕੋਈ ਕੱਲੀਆਂ ਸੋਚਾਂ ਕਰੀ ਜਾਵੇ, ਕੱਲੀਆਂ ਵਿਚਾਰਾਂ ਕਰੀ ਜਾਵੇ, ਕੱਲੀ ਵਿਚਾਰ ਕਰਨ ਦੇ ਨਾਲ ਪਰਮਾਤਮਾ ਦੀ ਪ੍ਰਾਪਤ ਨਹੀਂ ਹੋਏਗੀ। ਜੇ ਸੋਚੀ ਲੱਖ ਵਾਰ, ਲੱਖਾਂ ਵਾਰਾਂ ਹੀ ਕੋਈ ਸੋਚੀ ਜਾਵੇ, ਲੱਖਾਂ ਵਾਰਾਂ ਹੀ ਕੋਈ ਵਿਚਾਰਾਂ ਕਰੀ ਜਾਵੇ। ਆਮ ਤੌਰ ਤੇ ਕਈ ਬੰਦੇ ਪਰਮਾਤਮਾ ਵਾਸਤੇ ਸੋਚਦੇ ਤਾਂ ਹੈ ਨੇ, ਪਰ ਪਰਮਾਤਮਾ ਦਾ ਸਿਮਰਨ ਨਹੀਂ ਕਰਦੇ। ਗੱਲ ਸੋਚਣਗੇ ਜ਼ਰੂਰ ਗੁਰਮਤਿ ਦੀ, ਪਰ ਗੁਰਮਤਿ ਤੇ ਚੜ੍ਹਦੇ ਨਹੀਂ। ਤੇ ਕਈ ਵਾਰ ਪ੍ਰੇਮੀ ਕਈ ਆ ਜਾਣਗੇ
ਗਿਆਨੀ ਤੁਹਾਡੇ ਨਾਲ ਵਿਚਾਰ ਕਰਨੀ ਸੀ, ਕਰੋ ਜੀ। ਅਸਲ ਵਿੱਚ ਉਹਨਾਂ ਨੇ ਵਿਚਾਰ ਨਹੀਂ ਕਰਨੀ ਹੁੰਦੀ, ਜਿਹੜੀ ਚੁੰਜ ਤਿੱਖੀ ਕਰਕੇ ਲਿਆਏ ਉਹ ਠੁੰਗਾ ਮਾਰਨਾ ਹੁੰਦਾ। ਇੱਕ ਤਾਂ ਵਿਚਾਰ ਹੁੰਦੀ ਨਾ ਪਰਮਾਤਮਾ ਪ੍ਰਤੀ ਵਿਚਾਰ ਕਰਕੇ ਤੇ ਕੋਈ ਚੰਗੇ ਗੁਣ ਲੈ ਕੇ ਤੇ ਉਹਨੂੰ ਧਾਰਨ ਕਰਨੇ। ਕਈਆਂ ਦਾ ਸੁਭਾਅ ਹੁੰਦਾ ਵੀ ਜਿਹੜੀ ਚੁੰਦ ਤਿੱਖੀ ਕੀਤੀ ਉਹ ਗਿਆਨੀ ਨੂੰ ਠੁੰਗਾ ਮਾਰ ਕੇ ਜਾਓ ਜ਼ਰੂਰ, ਉਹ ਵਿਚਾਰ ਨਹੀਂ ਹੁੰਦੀ। ਉਹ ਤਾਂ ਸਿਰਫ ਸਿਰ ਫਸਾਉਣਾ ਹੁੰਦਾ, ਸਿੰਘ ਫਸਾਉਣੇ ਹੁੰਦੇ ਨੇ ਵੀ ਵੇਖਣੇ ਵੀ ਗਿਆਨੀ ਕੋਲੇ ਕਿੰਨਾ ਕੁ ਗਿਆਨ ਆ। ਤੇ ਗੱਲ ਪਹਿਲਾਂ ਸ਼ੁਰੂ ਕਰਨਗੇ ਜੀ ਵਿਚਾਰ ਕਰਨੀ ਸੀ, ਤੇ ਜੇ ਪੁੱਛੀਏ ਪਿਆਰੇ ਵੀ ਅੰਮ੍ਰਿਤ ਛਕਿਆ ਨਹੀਂ ਜੀ, ਪੰਜ ਬਾਣੀਆਂ ਪੜ੍ਹਦੇ ਨਹੀਂ, ਇਹ ਜੀ ਪਰਸਨਲੀ ਗੱਲ ਨਾ ਤੁਸੀਂ ਕਰੋ, ਇਹ ਪਰਸਨਲੀ ਗੱਲ ਨੀ, ਇਹ ਮਰਿਆਦਾ ਦੀ ਗੱਲ ਹੈ। ਜੇ ਅੰਮ੍ਰਿਤ ਦੀ ਗੱਲ ਪੁੱਛੀਏ, ਨਿਤਨੇਮ ਦੀ ਗੱਲ ਪੁੱਛੀਏ, ਗੁਰੂ ਵਾਲੇ ਬਣ ਦੀ ਗੱਲ ਪੁੱਛੀਏ, ਨਹੀਂ ਜੀ ਇਹ ਤਾਂ ਸਾਡੇ ਤੇ ਤੁਸੀਂ ਪਰਸਨਲੀ ਗੱਲ ਕਰਦੇ ਜੇ, ਫਿਰ ਵਿਚਾਰ ਅਸੀਂ ਕਾਹਦੀ ਕਰਨੀ। ਵਿਚਾਰ ਤਾਂ ਹੈ ਅੰਮ੍ਰਿਤ ਦੀ, ਵਿਚਾਰ ਹੈ ਪੰਜ ਬਾਣੀਆਂ ਦੇ ਨਿਤਨੇਮ ਦੀ, ਵਿਚਾਰ ਹੈ ਗੁਰੂ ਦੀ ਰਹਿਤ ਬਹਿਤ ਦੀ, ਵਿਚਾਰ ਹੈ ਧੁਰਕੀ ਬਾਣੀ ਦੇ, ਕਿਦੋਂ ਵੱਧ ਵਿਚਾਰ ਕੋਈ ਹੈ ਨੀ ਸਾਡੀ ਗੁਰਮਤਿ ਦੀ। ਜਾਂ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਵਿਚਾਰ ਕਰਨੀ ਹੈ ਵੀ ਸਿੱਖੀ ਦੇ ਸੰਘਰਸ਼ ਨੂੰ ਕਿਵੇਂ ਤੋਰਿਆ ਜਾਏ, ਗੁਰੂ ਕੇ ਪ੍ਰਚਾਰ ਨੂੰ ਕਿਵੇਂ ਕੀਤਾ ਜਾਏ, ਸੰਗਤਾਂ ਵਿੱਚ ਗੁਰੂ ਪਾਤਸ਼ਾਹ ਦੀ ਬਾਣੀ ਦਾ ਕਿਵੇਂ ਪ੍ਰਚਾਰ ਕੀਤਾ ਜਾਵੇ, ਇਹ ਸਾਡੀਆਂ ਵਿਚਾਰਾਂ ਨੇ। ਪਰ ਪਹਿਲਾਂ ਗੱਲ ਸ਼ੁਰੂ ਹੋਏਗੀ ਗੁਰੂ ਵਾਲੇ ਬਣਨ ਤੋਂ, ਬਾਕੀ ਵਿਚਾਰਾਂ ਉਹ ਤੋਂ ਬਾਅਦ ਸ਼ੁਰੂ ਹੋਣਗੀਆਂ। ਸੋ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਮਹਾਰਾਜ ਫਰਮਾਨ ਕਰਦੇ ਪਿਆਰੇ, ਉਹ ਕੱਲੀਆਂ ਵਿਚਾਰਾਂ ਕਰਨ ਦੇ ਨਾਲ ਪਰਮਾਤਮਾ ਨਹੀਂ ਮਿਲਦਾ। ਵਿਚਾਰਾਂ ਕਰਨ ਵਾਲੇ ਤਾਂ ਬਹੁਤ ਬੰਦੇ, ਵੱਡੇ ਵੱਡੇ ਫਿਲਾਸਫਰ, ਵੱਡੀਆਂ ਵੱਡੀਆਂ ਵਿਚਾਰਾਂ ਉਹਨਾਂ ਦੇ ਕੋਲੇ, ਦਲੀਲਾਂ ਇਹੋ ਜਿਹੀਆਂ ਵੀ ਅਗਲੇ ਬੰਦੇ ਨਿਰੁੱਤਰ ਕਰ ਦੇਣਗੇ ਆਪਣੀਆਂ ਦਲੀਲਾਂ ਦੇ ਕੇ, ਪਰ ਨਹੀਂ। ਗੁਰੂ ਪਾਤਸ਼ਾਹ ਮਹਾਰਾਜ ਦਾ ਜਿਹੜਾ ਮਾਰਗ ਹੈ, ਇਹ ਗੁਰਸਿੱਖੀ ਦਾ ਮਾਰਗ ਪਹਿਲਾਂ ਗੁਰੂ ਵਾਲੇ ਬਣਨ ਤੋਂ ਸ਼ੁਰੂ ਹੋਏਗਾ। ਬਾਣੀ ਨਾਲ ਰਹਿਤ ਮਰਿਆਦਾ ਨਾਲ ਪਿਆਰ ਪਾ ਕੇ ਅਗਲੀਆਂ ਵਿਚਾਰਾਂ ਹੋਣਗੀਆਂ। ਸੋ ਪਾਤਸ਼ਾਹ ਮਿਹਰ ਕਰਦੇ, ਸੋਚੈ ਸੋਚ ਨਾ ਹੋਈ। ਪਿਆਰਿਆਂ, ਕੱਲੀਆਂ ਸੋਚਾਂ ਸੋਚਣ ਦੇ ਨਾਲ ਜਿਹੜੀ ਪਰਮਾਤਮਾ ਪ੍ਰਤੀ ਸੋਚ ਵਿਚਾਰ ਹੈ ਉਹ ਨਹੀਂ ਪ੍ਰਾਪਤ ਹੋਵੇਗੀ, ਭਾਵੇਂ ਲੱਖਾਂ ਵਾਰ ਤੋਂ ਸੋਚੀ ਜਾ। ਚੁੱਪੈ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵਤਾਰ। ਸੋ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਚੁੱਪੈ ਚੁੱਪ ਨਾ ਹੋਵੇ, ਕੱਲਾ ਚੁੱਪ ਕਰਨ ਦੇ ਨਾਲ ਹੀ ਚੁੱਪ ਨਾ ਹੋਵੇ। ਜੇ ਮੂੰਹ ਚੁੱਪ ਹੋ ਜਾਏਗਾ ਤੇ ਮਨ ਨੇ ਚੁੱਪ ਨਹੀਂ ਕਰਨਾ, ਜੇ ਜ਼ਬਾਨ ਨੂੰ ਚੁੱਪ ਕਰਾ ਲਿਆ ਤੇ ਮਨ ਤਾਂ ਅੰਦਰੋਂ ਬਹੁਤ ਜ਼ਿਆਦਾ ਰਵਾ ਪਾ ਰਿਹਾ ਹੈ। ਆਮ ਤੌਰ ਤੇ ਕਈ ਬੰਦੇ ਮੋਨੀ ਬਣ ਜਾਂਦੇ ਨੇ ਵੀ ਅਸੀਂ ਹੁਣ ਮੋੜ ਰੱਖ ਲਿਆ ਤੇ ਗੱਲ ਨਹੀਂ ਕਰਦੇ। ਬਹੁਤ ਮੋਨੀਆਂ ਦੇ ਦਰਸ਼ਨ ਕੀਤੇ ਨੇ, ਜਦੋਂ ਗੱਲਬਾਤ ਕਰਨਗੇ ਲਿਖ ਕੇ ਦੇਣਗੇ ਕਾਪੀ ਤੇ, ਕਈਆਂ ਨੇ ਸਲੇਟਾਂ ਤੇ ਨਾਲ ਸਲੇਟੀਆਂ ਰੱਖੀਆਂ ਨੇ ਵੀ ਜਿਹੜੀ ਕਿਸੇ ਨਾਲ ਗੱਲ ਕਰਨੀ ਉਹ ਲਿਖ ਕੇ ਦੇ ਦੇਣੀ ਤੇ ਮੂੰਹੋਂ ਬੋਲਣਾ ਨਾ। ਪਰ ਸੱਚੇ ਪਾਤਸ਼ਾਹ ਮਹਾਰਾਜ ਫਰਮਾਨ ਕਰਦੇ ਪਿਆਰਿਆਂ, ਮਨ ਤਾਂ ਅੰਦਰੋਂ ਬੋਲ ਰਿਹਾ। ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਹਜ਼ੂਰ ਸਾਹਿਬ ਦੇ ਵਿੱਚ ਗਏ ਤੇ ਇੱਕ ਮੋਨੀ ਬੋਲਦਾ ਸੀ ਕਿਸੇ ਨਾਲ, ਮਹਾਂਪੁਰਸ਼ ਗਏ ਤੇ ਸਲੇਟ ਤੇ ਲਿਖ ਲਿਖ ਕੇ ਦੇਈ ਜਾਏ। ਮਹਾਂਪੁਰਸ਼ ਕਹਿੰਦੇ ਪਿਆਰਿਆਂ, ਮਨ ਤਾਂ ਅੰਦਰੋਂ ਬੋਲ ਰਿਹਾ, ਜੋ ਲਿਖ ਰਿਹਾ ਹਾਂ ਸਲੇਟ ਤੇ ਲਿਖ ਕੇ ਦੇ ਰਿਹਾ ਉਹ ਤਾਂ ਅੰਦਰੋਂ ਬੋਲ ਰਿਹਾ ਤੇ ਤਾਂ ਹੀ ਲਿਖ ਕੇ ਦੇ ਰਿਹਾ। ਜ਼ਬਾਨ ਦੇ ਚੁੱਪ ਕੀਤਿਆਂ ਗੱਲ ਨਹੀਂ ਬਣਨੀ, ਤੇ ਪਰ ਇਹ ਜੇ ਬਾਣੀ ਪੜ੍ਹਨ ਵਾਸਤੇ ਮੋੜ ਰੱਖਣਾ ਚੰਗਾ। ਜਿਆਦੀ ਬਾਣੀ ਜਦੋਂ ਗੁਰੂ ਕੇ ਪਿਆਰੇ ਅਭਿਆਸੀ ਸਿੰਘ ਪੜ੍ਹਦੇ ਨੇ ਉਹ ਬਹੁਤ ਥੋੜਾ ਬੋਲਦੇ ਨੇ, ਬਹੁਤ ਘੱਟ ਬੋਲਦੇ ਨੇ, ਬਾਣੀ ਪੜ੍ਹਦੇ ਦੇ ਵਿੱਚ ਬੋਲੀ ਜਾਣਾ ਨਹੀਂ। ਬਾਣੀ ਪੜ੍ਹਨ ਵਾਸਤੇ ਮੋੜ ਰੱਖਣਾ ਚੰਗਾ, ਪਰ ਲੋਕਾਂ ਨੂੰ ਵਿਖਾਉਣ ਵਾਸਤੇ, ਲੋਕਾਂ ਨੂੰ ਪਸਾਉਣ ਵਾਸਤੇ ਵੀ ਆ ਮੋਨੀ ਵੇਖੋ ਜੀ ਬੋਲਦਾ ਨੀ। ਇੱਕ ਸਾਖੀ ਦਸਵੇਂ ਪਾਤਸ਼ਾਹ ਦੇ ਟਾਈਮ ਤੇ ਆਉਂਦੀ, ਆਪਾਂ ਕੱਲ ਨੂੰ ਕਰਾਂਗੇ, ਅੱਜ ਸਮੇਂ ਦੀ ਸਮਾਪਤੀ ਹੈ। ਸੋ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਕਹਿੰਦੇ ਚੁੱਪੈ ਚੁੱਪ ਨਾ ਹੋਵੇ, ਜ਼ਬਾਨ ਨੂੰ ਚੁੱਪ ਕਰਾਇਆ ਮਨ ਚੁੱਪ ਨਹੀਂ ਹੋਵੇਗਾ, ਜੇ ਲਾਏ ਰਹਾ ਲਿਵ ਤਾਰ। ਲਿਵ ਤਾਰ ਦਾ ਜਿਵੇਂ ਤੇਲ ਦੀ ਧਾਰ ਹੁੰਦੀ ਹੈ ਨਾ, ਇੱਕ ਤਰ੍ਹਾਂ ਇੱਕ ਰਸ ਇੱਕ ਬਰਾਬਰ ਚੱਲੀ ਜਾ ਰਹੀ ਹੈ, ਜੇ ਤੇਲ ਦੀ ਧਾਰ ਵਾਂਗੂ ਤੂੰ ਆਪਣੇ ਮਨ ਨੂੰ ਮੋੜ ਦੇ ਵਿੱਚ ਲਾ ਲਵੇ ਤੇ ਸਿਰਫ ਜ਼ਬਾਨ ਦੇ ਚੁੱਪ ਕੀਤਿਆਂ ਮਨ ਚੁੱਪ ਨਹੀਂ ਹੋਏਗਾ, ਮਨ ਸਗੋਂ ਜ਼ਿਆਦੀਆਂ ਗੱਲਾਂ ਕਰੇਗਾ। ਸੋ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜੀ ਨੇ ਇਹ ਕਿਰਪਾ ਕੀਤੀ ਪਿਆਰਿਓ। ਸੋ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜੀਏ। ਸੋ ਇਹ ਚੁੱਪੇ ਚੁੱਪ ਤੋਂ ਆਪਾਂ ਕੱਲ ਨੂੰ ਆਰੰਭ ਕਰਾਂਗੇ ਵੀ ਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਕੀ ਸਿਧਾਂਤ ਹੈ, ਗੁਰਮਤ ਚੁੱਪ ਕਰਨ ਬਾਰੇ ਕੀ ਕਹਿੰਦੀ ਹੈ ਤੇ ਗੁਰੂ ਕੇ ਸਿੱਖ ਨੇ ਕੀ ਕਰਨਾ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਦੁਆਰਾ ਅੱਜ ਕੁਛ ਮੂਲ ਮੰਤਰ ਦੇ ਆਪਾਂ ਅਖਰੀ ਅਰਥ ਕੀਤੇ ਨੇ। ਸੋਚੈ ਸੋਚ ਨਾ ਹੋਵੇ ਦੇ ਪੰਕਤੀ ਦੇ ਅਰਥ ਹੋਏ ਨੇ, ਚੁੱਪੈ ਚੁੱਪ ਨੂੰ ਹੋਵੇ ਪੰਕਤੀ ਦੇ ਆਪਾਂ ਸਿਰਫ ਅਖਰੀ ਅਰਥ ਕੀਤੇ ਨੇ, ਇਹਦੀ ਵਿਚਾਰ ਅਜੇ ਰਹਿੰਦੀ ਹੈ। ਸੋ ਕੱਲ ਦੇ ਦੀਵਾਨਾਂ ਵਿੱਚ ਆਪਾਂ ਸਰਵਣ ਕਰਾਂਗੇ
ਚੁੱਪੈ ਚੁੱਪ ਨਾ ਹੋਵੇ ਜੇ ਲਾਇ ਰਹਾ ਲਿਵਤਾਰ ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪ੍ਰਿਆ ਭਾਰ ਸਹਿ ਸਿਆਣਪਾ ਲੱਖ ਹੋਵੇ ਤਾਂ ਇੱਕ ਨਾ ਚੱਲੇ ਨਾਲ ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਇਹ ਪਹਿਲੀ ਪੌੜੀ ਹੈ ਕੱਲ ਨੂੰ ਆਪੇ ਇਹਦੀ ਵਿਆਖਿਆ ਸਰਵਣ ਕਰਾਂਗੇ ਸੋ ਸਾਧ ਸੰਗਤ ਜੀ ਬਾਣੀ ਦੀ ਜਪਜੀ ਸਾਹਿਬ ਜੀ ਦੀ ਬਾਣੀ ਦੀ ਵਿਆਖਿਆ ਬਹੁਤ ਡੂੰਘੀ ਹੈ ਤੇ ਸਮਾਂ ਲੱਗਦਾ ਹੈ ਸੋ ਆਪਾਂ ਕਾਹਲੇ ਨੀ ਪੈਣਾ ਸਿੱਧੇ ਸਿੱਧੇ ਆਪਾਂ ਗੁਰੂ ਪਾਤਸ਼ਾਹ ਦੀ ਬਾਣੀ ਨੂੰ ਅੰਦਰ ਵਸਾਉਣਾ ਹੈ ਪੰਜਾਂ ਭੁੱਲਾਂ ਚੁੱਕਾਂ ਦੀ ਮਾਫ਼ੀ ਬਖਸ਼ਣੀ ਅੱਗੇ ਤੋਂ ਸਮਰਥ ਬਖਸ਼ਣੀ ਵਾਹਿਗੁਰੂ ਜੀ ਕਾ